हाँ जी, सत श्री अकाल जी। चैनल आम तो खास वेख रहे सारे भरावां दा एक बारी तो फिर तुहाडे अपने चैनल ते निघा माण सत्कार नाल स्वागत करदे आ। ते जिहड़े दोस्त आपां नूं अपने फेसबुक पेज दे राहीं देख रहे ने, उहनां नूं वी माण सत्कार ते अदब नाल उहनां दा वी स्वागत करदे आ ते जी आ आखदे आ। दोस्तो, अक्सर ही तुहाडे लई घोड़े लै के आउंदे आ ते उसे ही चीज़ नूं अगे वधाउंदे आ। अज फिर तुहाडे लई लाजवाब हीरा लैके आए हाँ बई। हुण उहदे घैंट घैंट घोड़े तुहानूं दिखाउण लगे आ ते बई दियां गल्लां वी बई तर्कशील सोसाइटी नाल संबंध रखदे ने। ते इत्थों तुसीं हिसाब किताब ला लिओ वी गल्लां जिहड़ियां ना ओह इहनां दियां सुन योग बहुत यानी कि डूंघाई दियां गल्लां ने अज जिहड़ियां होणियां ने। ते सब तो पहलां ते मैं तुहानूं इह दसदा पिंड चक जानी सर इहनां दा ते जिला हैगा जी इहनां दा फाजिलका। ते आपां पहुंचे हाँ सरदार बई मेजर सिंह जी हुण कोले। इहनां दा बहुत ही घेंट घोड़ा तुहानूं थोड़ा जिहा मैं स्टार्टिंग 'च विखा के वी हटिया ते अगे भी बहुत लाजवाब गल्लां बातें होने वाली। सारे तो पहला तो इन्हों का करते हैं जी स्वागत, तो फिर आप छेड़ते अगली गल। मेजर सिंह जी, सब तो पहला आम तो खास चैनल से स्वागत है जी, सत श्री अकाल भाई जी। थोड़ा बहुत बहुत धन्यवाद जी जिहड़ा तुसीं अज समां कढ़िया ती साडे दर्शन। धन्यवाद भाई, धन्यवाद। तुसीं जदों सानूं आवाज़ मारदे हो, जदों माण सत्कार नाल सानूं बुलाउंदे हो ते सानूं सच्ची चाह चढ़ जांदा। हांजी हांजी। ते सानूं हुंदा वी यार इहो जिहे इंसानां नाल गल्लबात कीती जावे जिहड़े इन्हां लाजवाब जानवरां दी सेवा कर रहे ने। बड़े लंबे समय तो तुसीं इधर हो ते सो तुहाडा वी धन्नवाद है जी। बाकी सारे भरावां नूं वी सत श्री अकाल भाई जी, तुहाडा वी सारिआं दा स्वागत है जी। ते भाई गल कित्थों स्टार्ट करां क्योंकि बहुत लंबा समा हो गया है। घोड़ा भी परमात्मा ने बहुत सोहना देता, ते शौक किदां पैदा होया, किन्ना टाइम हो गया इधर जुड़े? शौक वैसे तो बचपन तो सीगा शौक जी। ए असल तां गल कुदरत मैनूं जिहड़ा घोड़ा ना बंदे दे ब्लड च ही हुंदा जी। जिहड़ा ज्यादा बंदा प्यार करदा ना घोड़े नूं उहदे च ब्लड च ही हुंदा जी। हुण कई बच्चे घोड़े नूं निक्के नहीं भी प्यार करदे जी, कई बाला करदे जी। असल मैं तुहानूं दसां वी बचपन तों ही प्यार तां सीगा। पुत जट्टां दी फिल्म बनी सी माणीखेड़ा पिंड दे विच 82 दे विच जी। मैं उदों 10 साल दा सी। अच्छा। हाँ, मेरी उम्र हो गई 50 साल, यानी कि 72 दा नेड़ तेड़ वाला तुहाडा जन्म है। मेरा डेट ऑफ बर्थ 72 अपनी जी। ते उत्थे मैं उदों 10 साल दा सी, पढ़दा हुंदा सी जी। अपने माणीखेड़े दे सरपंच सी जिहड़े गुगू गिल जी, अज तुहानूं पता ही है जी जी जी, उहनां दे पिंड मैं पढ़दा रहा, मेरी भूआ जी सी उत्थे। अच्छा। ਅਤੇ ਉੱਥੇ ਜਦੋਂ ਪੁੱਤ ਜੱਟਾਂ ਦੀ ਫਿਲਮ ਬਣੀ ਸੀ ਨਾ, ਉਹਦੇ ਵਿੱਚ ਘੋੜੀਆਂ ਦਾ ਉਸ ਸਮੇਂ ਉਸ ਫਿਲਮ ਦੇ ਵਿੱਚ ਬਹੁਤ ਰੋਲ ਰਿਹਾ। ਬਿਲਕੁਲ। ਹਾਂ, ਅਤੇ ਬਸ ਉੱਥੋਂ ਛੋਟੇ ਛੋਟੇ ਹੁੰਦੇ ਦੇਖਣ ਲੱਗ ਗਏ। ਉਦੋਂ ਕੋਈ ਐਂ ਨਹੀਂ ਸੀ ਪਤਾ ਵੀ ਇਹ ਫਿਲਮ ਆ ਗਈ ਕੀ ਹੈ, ਕੋਈ ਇੰਨੀ ਜਾਗਰੂਕ ਹੈ ਨਹੀਂ ਸੀ ਇਸ ਚੀਜ਼। ਅਤੇ ਬਸ ਘੋੜੀਆਂ ਦਾ ਹੀ ਬਸ ਇਹੋ ਜਿਹਾ ਮੋਹ ਪਿਆ, ਮੁੜ ਕੇ ਕੁਛ ਦਿਲ 'ਚ ਰਹੀ ਗੱਲ, ਯਾਨੀ ਕਿ ਜਦੋਂ ਦਗੜ ਦਗੜ ਕਰਦੇ ਹੋਣਗੇ ਉਹ ਭਜਾਉਂਦੇ ਭਜਾਉਂਦੇ ਤੇ ਹਾਂ ਦਿਲ 'ਚ ਇਹੋ ਜਿਹੀ ਸੱਟ ਲੱਗੀ, ਨਹੀਂ ਲਿਉਣੀ ਲਿਉਣੀ ਹੈ। ਹਾਂਜੀ ਹਾਂਜੀ ਜੀ। ਉਦੋਂ ਬਸ 68 ਵੀ ਅਤੇ ਉਦੋਂ ਘੋੜੀਆਂ ਘਾੜੀਆਂ ਦੇ ਉਹਦੇ ਵਿੱਚ ਸੀਨ ਬਹੁਤ ਜ਼ਿਆਦਾ ਸੀ। ਵਾਹ ਜੀ। ਅਤੇ ਉਸ ਤੋਂ ਬਸ ਝਟਕ ਲੱਗ ਗਈ ਕਿਤੇ। ਪਹਿਲਾਂ ਨਹੀਂ ਮੇਜਰ ਸਿੰਘ ਜੀ, ਜਿੰਨੀ ਜਾਣਕਾਰੀ ਤੁਹਾਨੂੰ ਹੈ ਹੁਣ ਤੱਕ, ਮੈਂ ਹਿਸਾਬ ਕਿਤਾਬ ਲਾਵੇ ਸ਼ਾਇਦ ਪਹਿਲਾਂ ਵੀ ਤੁਹਾਡੇ ਘਰ ਇੱਕ ਜਾਨਵਰ ਰਿਹਾ ਹੈ ਕਦੇ ਜਾਂ ਦਾਦੇ ਨੇ ਜਾਂ ਬਾਪ ਨੇ? ਦਾਦਾ ਜੀ ਉਦੋਂ ਉਹਨਾਂ ਸਮੇਂ ਦੇ ਸਵਾਰੀ ਵਾਸਤੇ ਰੱਖੀ ਜਾਂਦੀ ਸੀ। ਉਹ ਤਾਂ ਪਾਪੇ ਵਰਗੇ ਵੀ ਛੋਟੇ ਸੀਗੇ ਜਦੋਂ ਬਾਪੂ ਜੀ ਦੀ ਡੈਥ ਹੋ ਗਈ ਸੀਗੀ ਜੀ, ਅਤੇ ਉਦੋਂ ਉਹਨਾਂ ਨੇ ਘੋੜੀ ਰੱਖੀ ਸੀ ਜੀ। ਹਾਂ, ਉਹਨਾਂ ਕੋਲ ਤਾਂ ਘੋੜੀਆਂ ਹੁੰਦੀਆਂ ਸੀ। ਮੇਰੇ ਦਾਦੀ ਜੀ ਨੂੰ ਵਿਆਹ ਦੇ ਵਿੱਚ ਨਕਲ ਮੇਰੀ ਦਾਦੀ ਜੀ ਦੱਸਦੇ ਹੁੰਦੇ ਨਾਲ ਬਸ਼ੇਰੀ ਵੀ ਦਿੱਤੀ ਸੀ ਦਾਜ ਦੇ ਵਿੱਚ, ਵੀ ਬਾਪੂ ਕਹਿੰਦਾ ਉਹਨਾਂ ਦਾ ਪਾਪਾ ਜੀ ਕਹਿੰਦੇ ਵੀ ਬੇਬੇ ਜੀ ਵੀ ਬਸ਼ੇਰੀ ਸੀ, ਮਗਰ ਉਹ ਵੀ ਨਾਲੇ ਦਿੱਤੀ ਸੀ ਦਾਜ ਜੀ, ਅਤੇ ਘੋੜੀ ਅਤੇ ਬਸ਼ੇਰੀ ਮੇਰੇ ਦਾਦੀ ਜੀ ਨੂੰ ਵਿਆਹ ਦੇ ਵਿੱਚ ਦਿੱਤੇ ਸੀ। ਉਦੋਂ ਘੋੜੀ ਦੇਣੀ ਬਹੁਤ ਸੀ, ਅਤੇ 2 ਘੋੜੀਆਂ ਦਿੱਤੀਆਂ ਸੀ ਸਾਡੀ ਬੇਬੇ ਕਹਿੰਦੀ ਸੀ। ਅੱਛਾ। ਵੀ ਲੋਕ ਇੱਕ ਦਿੰਦੇ ਆ, ਮੈਨੂੰ 2 ਦਿੱਤੀਆਂ ਸੀ। ਵਾਹ ਜੀ। ਹਾਂ, ਅਤੇ ਉਸ ਤੋਂ ਬਾਅਦ ਚਲੋ ਕੋਈ ਹਾਲਾਤ ਇਹੋ ਜਿਹੇ ਬਣਦੇ ਗਏ ਅਤੇ ਬਾਪੂ ਜੀ ਦੀ ਡੈਥ ਹੋ ਗਈ ਸੀ, ਅਤੇ ਵਿੱਚ ਦੀ ਬਹੁਤ ਸਮਾਂ ਫਿਰ ਟੁੱਟ ਗਿਆ ਜੀ। ਚਲੋ ਹੁਣ ਫਿਰ ਆ ਬੇਬੇ ਨੇ ਸਾਡੀ ਨਾਲ ਗੱਲਾਂ ਕਰਨੀਆਂ ਤੇ ਵੀ ਘੋੜੀ ਆਪਣੇ ਐ ਹੁੰਦੀ ਸੀ, ਐ ਹੁੰਦੀ ਸੀ, ਗੱਲਾਂ ਸੁਣਨ ਬਹਿ ਜਾਂਦੀ ਜੀ। ਤੇ ਪਰ ਉਹ ਅੱਜ ਮਹਾਰਾਜ ਹੁਣ ਕਿੰਨਾ ਸਮਾਂ ਹੋ ਗਿਆ ਘੋੜਾ ਵੀ ਪਰਮਾਤਮਾ ਨੇ ਬਹੁਤ ਸੋਹਣਾ ਦੇ ਤੁਹਾਨੂੰ ਕਰਾ। ਮੈਂ ਘੋੜੀ ਲਈ ਆ 2009 ਦੇ ਵਿੱਚ। ਹਾਂਜੀ ਹਾਂਜੀ, ਯਾਨੀ ਕਿ 10 ਤੋਂ 12 ਤੇ 13 ਸਾਲ ਹੋ ਗਏ। ਉਸ ਤੋਂ ਮੇਰੇ ਚਾਚਾ ਜੀ ਕੇ ਸੀਗੇ, ਪਹਿਲਾਂ ਇਸੇ ਘਰੇ ਉਹ ਰਹਿੰਦੇ ਹੁੰਦੇ ਸੀ, ਹੁਣ ਤੋਂ ਬਾਹਰ ਜਾਵੜੀ ਜੀ, ਤੇ ਉਦੋਂ ਉਹਨਾਂ ਨੇ ਘੋੜੀਆਂ ਰੱਖੀਆਂ ਸੀਗੀਆਂ, ਯਾਨੀ ਕਿ ਉਹ ਮੇਰੇ ਹਿਸਾਬ ਨਾਲ ਲਿਆਏ ਸੀ 95-96 ਦੇ ਵਿੱਚ ਘੋੜੀਆਂ ਲਿਆਏ ਸੀ ਉਹ ਸਾਡੇ ਨੂੰ ਪਹਿਲਾਂ ਜੀ, ਅਤੇ ਅਸੀਂ ਇਕੱਠੇ ਅਸੀਂ ਘੋੜੀਆਂ ਘਾੜੀਆਂ ਉਦੋਂ ਵੇਹਦੇ ਨੇ ਮੁੜ ਕੇ, ਚਲੋ ਅਸੀਂ ਅੱਡ ਹੋ ਨਹੀਂ ਅੱਡ ਤਾਂ ਬਾਅਦ ਅੱਡ ਹੋ ਕੇ ਲਿਆਏ ਉਹ ਜੀ, ਅਤੇ ਉਹਨਾਂ ਦੇ ਨਾਲ ਸਾਡਾ ਸੀਗੇ ਆਪਦਾ ਘਰ ਤਾਂ ਇੱਕ ਹੀ ਸੀਗਾ ਜੀ, ਅਤੇ ਅਸੀਂ ਘੋੜੀਆਂ ਵਾਲੇ ਪਾਸੇ ਉਦੋਂ ਦੀ ਨੌਲੇਜ ਬਹੁਤ ਰੱਖਦੇ, ਭਾਗਸਰ ਆਪਣੀਆਂ ਰਿਸ਼ਤੇਦਾਰੀਆਂ ਸੀਗੀਆਂ ਅਤੇ ਭਾਗਸਰ ਪਿੰਡ, ਇਹ ਪਿੰਡ ਸਾਡੇ ਨਾਲੋਂ ਵੀ ਪਹਿਲਾਂ ਦੇ ਮੂਹਰੇ ਇਹਨਾਂ 'ਚ ਘੋੜੀਆਂ ਘਾੜੀਆਂ ਪਹਿਲਾਂ ਜੀ, ਹੁਣ ਤਾਂ ਬਹੁਤ ਘਰਾਂ ਨੇ ਭਾਗਸਰ। ਹਾਂ ਹਾਂ, ਹੁਣ ਤਾਂ ਬਹੁਤ ਬਹੁਤ ਵਾਧੂ ਹੈ, ਬਹੁਤ ਵਾਧੂ ਹੈ। ਅੱਛਾ ਬਾਈ, ਜੇ ਮੈਂ ਗੱਲ ਕਰਾਂ ਆਪਣੇ ਘੋੜੇ ਦੀ ਵੀ, ਦੋਸਤੋ ਪਹਿਲਾਂ ਆਪਾਂ ਇਨਫੋਰਮੇਸ਼ਨ ਲੈ ਲਈਏ ਤਾਂ ਬਾਕੀ ਨਾ ਤੁਸੀਂ ਵੀਡੀਓ ਦੇ ਵਿੱਚ ਜੁੜੇ ਰਹੋ, ਇਹ ਘੋੜੇ ਦੇ ਰਿਜ਼ਲਟ ਵੀ ਆ ਗਏ, ਉਹ ਵੀ ਤੁਹਾਨੂੰ ਲੱਗ ਕੇ ਦਿਖਾਉਂਦੇ ਹਾਂ। ਅਤੇ ਜਿਹੜਾ ਵੱਡੀ ਗੱਲ ਇਹ ਵੀ ਘੋੜੇ ਦੇ ਬਾਰੇ ਬੜੀਆਂ ਗੱਲਾਂ ਦਿਮਾਗ 'ਚ ਨੇ, ਉਹ ਆਪਾਂ ਸਾਰੀਆਂ ਪੁੱਛਣੀਆਂ ਨੇ। ਇਹ ਘੋੜੇ ਬਾਰੇ ਇੱਕ ਵਾਰੀ ਸਾਰੇ ਭਰਾ ਤਾਂ ਜਾਣਦੇ ਹੀ ਹੈ, ਆਪਾਂ ਹੁਣ ਇਹਦੀ ਦੁਬਾਰਾ ਤੋਂ ਜਾਣਕਾਰੀ ਦੇ ਦਈਏ ਜਿਹੜੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ। ਹਾਂਜੀ, ਹੈਂਬਰੇ ਦਾ ਨਾਂ ਰੱਖਿਆ ਸੀ ਹੈਂਬਰ। ਹਾਂਜੀ ਹਾਂਜੀ ਜੀ। ਇਹ ਕਿਹੜੇ ਘੋੜੇ ਦਾ ਪੁੱਤ ਹੈ ਜੀ? ਇਹ ਆ ਜੀ ਹਾਥੀ ਘੋੜੇ ਦਾ। ਹਾਥੀ ਦਾ? ਹਾਂਜੀ ਹਾਂਜੀ, ਉਦੋਂ ਇੱਥੇ
ਪੱਟੀ ਕੋਲ ਜਦੋਂ ਮੈਂ ਘੋੜੀ ਮਿਲਾ ਕੇ ਲੈ ਗਿਆ ਸੀ ਤੇ ਆਪਣੇ ਘਰ ਦੀ ਘੋੜੀ ਦਾ ਬੱਚਾ ਹੈ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ ਜੀ? ਇਹ 3.5 ਸਾਲ ਦਾ ਹੋ ਗਿਆ ਜੀ ਹੁਣ। ਤੇ ਕਿੰਨੀ ਹਾਈਟ ਹੋ ਗਈ ਇਹਦੀ? ਹਾਈਟ ਇਹਦੀ 67 ਇੰਚ ਹੋ ਗਈ। 67 ਇੰਚ ਹੋ ਗਈ। ਵੱਡਾ ਕੰਮ ਮੰਨ ਕੇ ਚੱਲੋ ਵੀ ਹੁਣ ਜੇ ਔਸਤਨ ਘੋੜਾ ਵੱਧਦਾ 6 ਸਾਲ ਤੱਕ ਵੱਧਦਾ ਜੀ। ਹਾਂਜੀ ਹਾਂਜੀ ਹਾਂਜੀ। ਤੇ ਹਜੇ ਤਾਂ ਫਿਰ ਬਹੁਤ ਹਾਂਜੀ ਅਜੇ ਭਾਰਾ ਹੋ ਜੂਗਾ, ਭਾਰੇ ਪਾਣ ਦੇ ਨਾਲ ਥੋੜਾ ਹੈਗਾ ਨਾ। ਹੁਣ ਵੀ ਬਹੁਤ ਅਗਰੈਸ਼ਨ ਹੈ। ਹਾਂਜੀ ਬਹੁਤ ਹੈ। ਹਜੇ ਵੀ ਜੇ ਕਹੀਏ ਨਾ ਘੋੜਾ ਭਾਰਾ ਵੀ ਹੈ ਤੇ ਅਗਰੈਸ਼ਨ ਵੀ ਬਹੁਤ ਹੈ। ਹੱਡਾ ਪੈਰਾਂ ਦੇ ਮਾਲਕ ਦੀ ਮਿਹਰ ਨਾਲ ਖੁੱਲਾ। ਸੱਪਣ ਪਣ ਜਾਣੇ ਆਪਦੇ ਪਿਓ ਨਾਲ ਵੀ ਇਹਦੇ ਚ ਵੱਧ ਹੈ ਤੇ ਹਾਥੀ ਘੋੜਾ ਇੱਕ ਬਹੁਤ ਮਸ਼ਹੂਰ ਘੋੜਾ ਹੋਇਆ ਹੈ ਜੀ। ਤੇ ਉਹ ਹੁਸਨ ਸੀ ਮੇਰਾ ਦੋਸਤ ਹੀ ਸੀ ਮੁੰਡਾ ਮੇਰਾ ਚੇਲਾ ਹੀ ਸੀ ਅੰਮ੍ਰਿਤਸਰ ਵਾਲਾ ਤੇ ਉਹ ਲੈ ਗਿਆ ਸੀ ਫਿਰ ਹਾਥੀ ਨੂੰ ਮੇਰੇ ਕੋਲ। ਘੋੜਾ ਰਿਹਾ ਵੀ 3-4 ਦਿਨ, ਹਾਥੀ ਵੀ ਆਪਣੇ ਇੱਥੇ ਦਰਸ਼ਨ ਘੋੜੇ ਹਾਂ ਰਿਹਾ ਮੇਰੇ ਕੋਲ ਇੱਥੇ ਇਸੇ ਜਗ੍ਹਾ 'ਚ ਜੀ। ਤੇ ਐਵੇਂ ਆ ਕੇ ਚਲੋ ਉਹ ਇੱਕ ਮੰਨ ਕੇ ਚਲੋ ਸਤਿਕਾਰ ਯੋਗ ਤਾਂ ਉਹ ਸਾਰੇ ਘੋੜੇ ਸਤਿਕਾਰ ਯੋਗ ਨੇ ਜਿਹੜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਹਾਂਜੀ ਨਹੀਂ ਬਹੁਤ ਵੱਡਾ ਘੋੜਾ, ਸਤਾਰ ਘੋੜਿਆਂ ਤੋਂ ਕਹਿ ਲਈਏ ਹਾਥੀ ਨੂੰ ਆਪਾਂ, ਉਹਨਾਂ ਨੇ ਵੀ ਪੈਰ ਪਾਏ ਆ। ਬਹੁਤ ਵੱਡਾ ਘੋੜਾ ਸੀ, ਬੇਹੱਦ ਬੜਾ ਵੱਡਾ ਘੋੜਾ ਸੀ। ਤੇ ਆਪਣੇ ਘੋੜੇ ਦੇ ਮੰਨ ਕੇ ਚਲੋ ਹੁਣ ਰਿਜ਼ਲਟ ਤੁਸੀਂ ਮੈਨੂੰ ਦੱਸ ਰਹੇ ਵੀ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਹਾਂਜੀ ਹਾਂਜੀ। ਇਹਨਾਂ ਬਾਰੇ ਥੋੜੀ ਜਾਣਕਾਰੀ ਦੇ ਦਈਏ, ਕਿਵੇਂ ਦੇ ਬੱਚੇ ਆ ਰਹੇ ਤੇ ਕੀ ਉਹਨਾਂ 'ਚ ਦਿੱਖ ਮਿਲ ਰਹੀ ਹੈ? ਹਾਂਜੀ ਹਾਂਜੀ। ਇਹਦੀਆਂ 2 ਰਿਜ਼ਲਟ ਆ ਗਏ ਜੀ ਆਪਣੇ ਕੋਲ ਹੁਣ, ਘੋੜੀਆਂ 2 ਸੂਟੀਆਂ ਤੇ ਦੋਨਾਂ ਨੇ ਵਿਸ਼ੇਰੀਆਂ ਦਿੱਤੀਆਂ। ਵਿਸ਼ੇਰੀਆਂ? ਹਾਂਜੀ ਹਾਂਜੀ। ਸਪੋਰਟਲੈਸ ਆ ਰਹੇ ਬੱਚੇ? ਹਾਂਜੀ ਸਪੋਰਟਲੈਸ। ਤੇ ਕੰਨ ਕਨੌਤੀ ਦੇ ਬੋਡੀ ਸੈਟ? ਹਾਂਜੀ ਹਾਂਜੀ, ਕੰਨ ਇਹਦਾ ਹੀ ਬਹੁਤ ਚੰਗਾ ਜੀ, ਕੁੰਡੀ ਵਾਲਾ ਕੰਨ ਹੈਗਾ ਜੀ ਤੇ ਬਿਲਕੁਲ ਵਿਸ਼ੇਰੀਆਂ ਦੇ ਕਿਤੇ ਇਹਦੇ ਤੋਂ ਸਪੋਰਟ ਹੈਗੇ ਆਪਣੇ ਘੋੜੇ ਦੇ ਜੀ ਤੇ, ਪਰ ਉਹ ਘੋੜੀਆਂ ਬੱਚਿਆਂ ਦੇ ਹੈ ਨਹੀਂ, ਬੱਚੇ ਸਪੋਰਟ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੇ ਜਿੰਨੇ ਕਿ ਬਾਕੀ ਅਸੀਂ ਫਿਰ ਉਦੋਂ ਮੰਨ ਕੇ ਚਲੋ ਵੀ ਵਿੱਚ ਦੀ ਬੰਦ ਕਰਤਾ ਹੁਣ ਤੇ ਹੁਣ ਘੋੜੀਆਂ ਸੋਣ ਵਾਲੀਆਂ ਛੇਤੀ ਹੈ ਛੇਤੀ। ਜਦੋਂ ਛੱਡਣਾ ਕਿੰਨਾ ਟਾਈਮ ਹੋ ਗਿਆ? ਬਸ ਸਾਲ ਹੋ ਗਿਆ ਜੀ। ਸਾਲ ਹੋ ਗਿਆ? ਹਾਂਜੀ ਹਾਂਜੀ। ਤੇ ਉਹ ਸਾਲ ਬਾਅਦ 2 ਰਿਜ਼ਲਟ ਆ? ਹਾਂਜੀ ਹਾਂਜੀ। ਤੇ ਹੁਣ ਆਉਣ ਵਾਲੀਆਂ ਜਿਹੜੀਆਂ ਘੋੜੀਆਂ ਉਹ ਕਿੰਨੀਆਂ ਕਿ ਸੋਣ ਵਾਲੀਆਂ? ਅਸੀਂ ਜੀ 45 ਦੇ ਕਰੀਬ ਘੋੜੀਆਂ ਅਸੀਂ ਗੱਬਣ ਕਰਾ ਚੁੱਕੇ। ਗੱਬਣ ਕਰਾ ਦਿੱਤੀ? ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੇ ਵਧੀਆ ਐਵੇਂ ਹੈਗੇ, ਕਿਦੋਂ ਤੱਕ ਹੋਰ ਵੀ ਆਪਾਂ ਨੂੰ ਬੱਚੇ ਵੇਖਣ ਨੂੰ ਮਿਲ ਜਾਣਗੇ? ਬਸ ਜਲਦੀ ਹੁਣ ਨੇੜੇ ਨੇੜੇ ਹੈ, ਕਈ ਪਿੰਡਾਂ 'ਚ 2-3 ਘੋੜੀਆਂ ਇੱਕ ਪਿੰਡ ਦੇ ਵਿੱਚ ਸੋਣ ਵਾਲੀਆਂ ਹੈਗੀਆਂ ਜੀ। ਬਸ ਛੇ ਤੇ ਮੇਜਰ ਸਿੰਘ ਜੀ, ਜੇ ਆਪਾਂ ਇਹਦੀ ਫੀਸ ਦੀ ਗੱਲ ਕਰੀਏ, ਕੀ ਸੇਵਾ ਲੈ ਰਹੇ ਹੋ? ਅਸੀਂ ਤਾਂ ਜੀ 11,000 ਰੁਪਏ ਫੀਸ ਰੱਖੀ ਜੀ ਨੋਰਮਲ ਜੀ। ਹਾਂਜੀ, ਹਰੇਕ ਹੀ ਭਰਾ ਜਿਹੜਾ ਕੋਈ ਦੂਰ ਹੋਵੇ ਜਾਂ ਕੋਈ ਮੰਨ ਕੇ ਚੱਲੋ, ਹਾਂਜੀ ਹਾਂਜੀ, ਨਿੱਕਾ ਜ਼ਿਮੀਦਾਰ ਵੀ ਆ ਉਹ ਵੀ ਤੁਹਾਡੇ ਤੋਂ ਬੈਨੀਫਿਟ ਲੈ ਸਕਦਾ? ਆਪਣਾ ਘਰ ਦਾ ਬੱਚਾ ਪਾਲਿਆ, ਕੋਈ ਆਪਾਂ ਮੁੱਲ ਨਹੀਂ ਲਿਆ ਕੁਛ ਨਹੀਂ, ਸ਼ੌਂਕ ਸੀਗਾ ਆਪਣਾ ਘਰੇ ਆਪਦੀ ਘਰ ਦੀ ਘੋੜੀ ਦਾ ਬੱਚਾ ਪਾਲਿਆ। ਚਲੋ ਬਹੁਤ ਵਧੀਆ ਗੱਲ ਹੈ। ਹਾਂਜੀ ਤੇ ਸੱਜਣੋ, ਤੁਹਾਡੀ ਇੱਥੇ ਹੁਣ ਜ਼ਿੰਮੇਵਾਰੀ ਬਣਦੀ ਆ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਤੁਹਾਨੂੰ ਘੋੜਾ ਕਿਵੇਂ ਲੱਗਾ। ਬਾਕੀ ਬਾਈ ਆਪਾਂ ਕੈਮਰਾ ਹੋਰ ਵੀ ਤੁਹਾਨੂੰ ਘੋੜੇ ਵਿਖਾਉਣੇ ਆ ਕਿਤੇ, ਇੱਥੇ ਨਾ ਭਾਜਿਓ ਵੀ ਨਹੀਂ ਯਾਰ, ਵੀਡੀਓ ਦਾ ਐਂਡ ਹੋ ਗਿਆ, ਹਜੇ ਤਾਂ ਸ਼ੁਰੂਆਤ ਹੀ ਕੀਤੀ। ਅਬੋਹਰ ਵਾਲੀ ਬਲੱਡ ਲੈਣ ਜੀ? ਅਬੋਹਰ ਵਾਲੀ ਬਲੱਡ ਲੈਣ? ਇਹ ਵੱਡੇ ਘੋੜੇ ਦਾ, ਹਾਂ ਉਹਦਾ ਮਹੰਤਾਂ ਵਾਲਾ ਘੋੜਾ ਸੀਗਾ ਜੀ। ਅਬੋਹਰ ਵਾਲੇ ਵੱਡਾ ਘੋੜਾ ਸੀ, ਉਹਦਾ ਮਹੰਤਾਂ ਵਾਲਾ ਘੋੜਾ ਸੀ। ਮਹੰਤਾਂ ਵਾਲੇ ਘੋੜੇ ਦਾ ਰਾਜਵੀਰ ਵਾਲਾ ਘੋੜਾ ਭਾਗਸਰ ਵਾਲਾ, ਹਾਂਜੀ ਭਾਗਸਰ ਵਾਲੀ ਦਾ ਹਾਥੀ ਹੈ ਤੇ ਹਾਥੀ ਦਾ ਇਹ, ਯਾਨੀ ਕਿ ਲੈਣ ਬਹੁਤ ਲੈਣ ਦਾ ਹੈ, ਯਾਨੀ ਕਿ ਐਂ ਨਹੀਂ ਵੀ ਆਪਾਂ ਕੋਈ ਉਹ ਰੱਖ ਲਿਆ, ਪੀੜ੍ਹੀ ਦਰ ਪੀੜ੍ਹੀ ਹਾਈਟ ਜ਼ਿਆਦੇ ਆ ਸਾਰਿਆਂ ਜੀ। ਆ ਤੁਸੀਂ ਵੀ ਪੁਰਾਣੇ ਬੰਦੇ ਹੋ, ਜੇ ਕੁਛ ਰੱਖਿਆ ਮਹੰਤਾਂ ਵਾਲਾ ਘੋੜਾ ਬਹੁਤ ਮਸ਼ਹੂਰ ਹੈ, ਰਾਜਵੀਰ ਵਾਲਾ ਘੋੜਾ ਹੁਣ ਪਤਾ ਹੀ, ਹਾਥੀ ਘੋੜਾ ਵੀ ਜਾਣੀ ਕਿ ਪੀੜ੍ਹੀ ਦਾ ਚਾਰ ਹਾਂਜੀ ਬਹੁਤ ਹੈ ਮੇਜਰ ਸਿੰਘ ਜੀ ਦੇ ਚ, ਜਦੋਂ ਵੀ ਤੁਰਦਾ ਨਾ ਪੂਛ ਚੱਕ ਕੇ ਤੁਰਦਾ। ਹਾਂਜੀ ਗਰਮ ਬਹੁਤ, ਆਪਾਂ 2-3 ਘੰਟੇ ਲੱਗੇ ਰਹੇ ਹੁਣ ਸ਼ੂਟ ਕਰਦੇ, ਪਰ ਇਹਨੇ ਪਿਓ ਦੇ ਪੁੱਤ ਨੇ ਪੂਛ ਨਹੀਂ ਥੱਲੇ ਕੀਤੀ। ਹਾਂਜੀ ਇਹਦੀ ਮਾਂ ਵੀ ਬਹੁਤ ਗਰਮ ਸੀਗੀ, ਜਿੰਨੇ ਉਹਨੇ ਬੱਚੇ ਦਿੱਤੇ ਆਪਣੇ ਕੋਲੇ ਐਵੇਂ ਆ ਕੇ ਬਹੁਤ ਹੀ ਬਹੁਤ ਉਹ ਨੁਕਸਾਨਦਾਇਕ ਨਹੀਂ ਹੈ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕੰਮ ਦਾ ਹਿਸਾਬ ਕਿਤਾਬ ਨਹੀਂ ਨਹੀਂ ਉਹ ਨਹੀਂ ਸ਼ਾਇਦ ਮਾਰਦਾ ਨਹੀਂ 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 ਉਹ ਨਹੀਂ ਕੰਮ ਨਹੀਂ ਨਹੀਂ ਉਹ ਜੀ ਕੋਈ ਗੱਲ ਨਹੀਂ, ਉਹ ਤੇਜ਼ੀ ਹੈ ਤੇਜ਼ੀ ਕੁਦਰਤੀ, ਹਾਂ ਚੁਸਤੀ ਫਰਤੀ ਜੀ। ਤੇ ਮੇਜਰ ਸਿੰਘ ਜੀ, ਜੇ ਮੈਂ ਗੱਲ ਕਰਾਂ ਹੁਣ ਆ ਜਾਈਏ ਆਪਾਂ, ਬੜੇ ਸਵਾਲ ਹੈ ਬਾਈ ਦੇ ਆਪਣੇ ਮਨ 'ਚ ਵੀ ਅਤੇ ਦੋਸਤਾਂ ਦੇ ਮਨ 'ਚ ਵੀ, ਵਿਆਹ ਵਾਲੇ ਮੁੰਡੇ ਨੂੰ ਜੇ ਗੱਲ ਕਰਾਂ ਵੀ ਘੋੜੀ ਦੇ ਕਿਉਂ ਚੜਾਇਆ ਜਾਂਦਾ, ਇਹਦਾ ਸਵਾਲ ਤੁਸੀਂ ਮੈਨੂੰ ਤਾਂ ਜਵਾਬ ਦੱਸਤਾ, ਪਰ ਆਪਾਂ ਭਰਾਵਾਂ ਨੂੰ ਵੀ ਦੇ ਦਈਏ ਜਵਾਬ। ਅਸਲ ਵਿਆਹ ਵਾਲੇ ਚੜਾਉਣ ਦਾ ਮਕਸਦ ਅਸਲ ਤਾਂ ਇਹੀ ਹੈ, ਇਹਦੀ ਲੌਜਿਕ ਤਾਂ ਜੀ, ਵੀ ਉਸ ਸਮੇਂ ਦੇ ਵਿੱਚ ਨਾ ਬੰਦੇ ਜਿਹੜਾ ਤੰਦਰੁਸਤ ਸੀ ਉਹਨੂੰ ਸਮਝਿਆ ਜਾਂਦਾ ਸੀ ਵੀ ਇਹ ਬੰਦਾ ਬਾਡੀ ਦੇ ਪੱਖੋਂ ਸਾਰਾ ਤੰਦਰੁਸਤ ਹੈ, ਤੰਦ ਮਾਨਸਿਕ ਤੌਰ 'ਤੇ ਵੀ ਜੀ, ਸਰੀਰਕ ਪੱਖ 'ਤੇ ਵੀ। ਜਿਹੜਾ ਬੰਦਾ ਮਾਨਸਿਕ ਪੱਖ 'ਤੇ ਸਰੀਰਕ ਪੱਖ 'ਤੇ ਠੀਕ ਹੈ, ਰਿਸ਼ਟ ਪੁਸ਼ਟ ਹੈ, ਉਹ ਹੀ ਬੰਦਾ ਘੋੜੀ ਦੀ ਸਵਾਰੀ ਕਰ ਸਕਦਾ। ਦਲੇਰ ਬੰਦਾ, ਬਹਾਦਰ ਬੰਦਾ, ਹੈ ਨਾ, ਪਹਿਲਾਂ ਰਿਸ਼ਤੇ ਰਾਜਿਆਂ ਦੀਆਂ ਧੀਆਂ, ਪਹਿਲਾਂ ਉਹ ਘੋੜ ਸਵਾਰ ਬੰਦੇ ਨੂੰ ਜ਼ਿਆਦਾ ਪਸੰਦ ਕਿਉਂ ਕਰਦੇ ਸੀ ਜੀ? ਕਿਉਂਕਿ ਘੋੜਾ ਜਿਹੜਾ ਹਰੇਕ ਬੰਦੇ ਦੇ ਵੱਸ ਦੀ ਬਹਾਦਰੀ ਦੀ ਨਿਸ਼ਾਨੀ, ਬਹਾਦਰਾਂ ਦੀ ਨਿਸ਼ਾਨੀ, ਹਾਂ ਇਹ ਬਹਾਦਰਾਂ ਦੀ ਸਵਾਰੀ ਹੈ ਜਿਹੜਾ ਘੋੜਾ ਤਾਂ ਚੜਾਉਂਦੇ ਆ। ਹਾਂਜੀ ਹਾਂਜੀ, ਹੁਣ ਤਾਂ ਆਪਣਾ ਸਰਾਬਤਾ ਇਹ ਲੱਗ ਗਿਆ ਵੀ ਹੁਣ ਤਾਂ ਫੋਟੋ ਖਿਚਾਉਂਦੇ ਆ ਬਾਬਾ ਦੇ, ਅਸਲ ਤਾਂ ਹਾਂ ਫੋਟੋ ਖਿਚਾਉਂਦੇ ਅਸੀਂ ਵੀ ਉਹੀ ਬੈਠੇ ਆ, ਅਸਲ ਤਾਂ ਅਸਲ ਇਹੀ ਕਾਰਨ ਸੀਗਾ ਵੀ ਉਹ ਬੰਦਾ ਜਿਹਦਾ ਸਵਾਰ ਚੜਾਇਆ ਜਾਂਦਾ ਸੀ ਨਾ ਵੀ ਉਸ ਦੇ ਵੀ ਉਤਰਨਾ ਚੜ੍ਹਦਾ, ਉਦੋਂ ਪਰਖਿਆ ਜਾਂਦਾ ਵੀ ਸਹੀ ਬੰਦਾ ਸਲਾਮਤ ਉਤਰਦਾ ਘੋੜੇ ਤੇ ਚੜ੍ਹਦਾ ਵੀ ਸਰੀਰਕ ਪੱਖ ਤੋਂ ਸਾਰਿਆਂ ਪੱਖਾਂ ਤੋਂ ਠੀਕ ਠਾਕ ਹੈ, ਕੀ ਬਹਾਦਰ ਹੈ, ਕੀ ਇਹ ਚਲਾ ਸਕਦਾ ਇਹਨੂੰ,
ਪਦੈਸ਼ ਹੋਈ ਹੈ ਜਾਂ ਜੰਗਲਾਂ 'ਚ ਰਹਿੰਦਾ ਸੀ ਉਦੋਂ ਚੀਤਿਆਂ ਦਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਡਰ ਬਹੁਤ ਜ਼ਿਆਦਾ ਹੁੰਦਾ ਸੀ ਫਿਰ ਇਹਦੇ 'ਚ ਦੌੜਨ ਦੀ ਸ਼ਕਤੀ ਬਹੁਤ ਜ਼ਿਆਦਾ ਰੱਖਦਾ ਸੀ ਇਹ ਜਾਨਵਰ ਹਰ ਵਕਤ ਚੌਕਸ ਜ਼ਿਆਦਾ ਰਹਿੰਦਾ मेरे मुताबिक जो असि पढ़िया जा समझदे हैं बी ए जिहड़ी सारे जानवर की जिहड़ी शक्ति ना कन्ना की बहुत ज्यादा हुंदी सुन की जिहड़ी शक्ति ज्यादा हुंदी घोड़े जी जो पुराने समय अज भी कई बंदे सवाल करदे आ उदों ना लोग पहला दसदे घोड़ा नास फरकार दिंदा सी जो कोई बंदे पहला राह दे विच उहनूं रोकण वास्ते बैठे हुंदे सी जी जानी कि उस समय दे विच पहली गल तां प्रदूषण बहुत घट सी आवाज़ दूर तक सुणदी जी ते उह पहलां आप सी जो किसे गल दी तैयारी करदे सी जिहनूं पता लगदा वी घोड़े दी चाल पैल हुंदी सी वी उह तैयार हुंदे सी वी कोई सरकंडे च लुके सी जदों कितें माड़ा मोट खड़का हुंदा सी ना मेरे मुताबिक उहनूं खड़का ही ज़्यादा सुणदा घोड़े नूं खड़का ज्यादा सुणदा वी कुछ अग्गे हैगे हैगे हुण वी मन के अज वी तुसीं ना कितें देख लो कोई कंडियाला माड़ा नॉर्मल चीज़ खड़कदी इह उहदे चौकस बहुत ज्यादा चौकस हो जांदा हां बण के मेरे सुंघण दी बतावक इहदे विच कन्नां दी शक्ति ज्यादा है जी हाँ वी चौकस ज्यादा रहिंदा हां ਲੈ ਵੀ ਦੋਸਤੋ ਦੋ ਸਵਾਲਾਂ ਦੇ ਜਵਾਬ ਤਾਂ ਆਪਾਂ ਨੂੰ ਮਿਲ ਗਏ ਇੱਕ ਨਾ ਜੇ ਮੰਨ ਕੇ ਚੱਲੋ ਵੀ ਘੋੜੇ ਨੇ ਮਨੁੱਖ ਦੇ ਜੀਵਨ ਵਿੱਚ ਕਾਫੀ ਵੱਡਾ ਚੇਂਜ ਲਿਆਂਦਾ ਉਹ ਮੰਨ ਕੇ ਚੱਲੋ ਵੀ ਕਿਸੇ ਵੀ ਪੱਖ ਤੋਂ ਤੁਹਾਡੇ ਮੂੰਹ ਹੀ ਮੈਂ ਸੁਣਨਾ ਚਾਹੂੰਗਾ ਵੀ ਉਹ ਚੇਂਜ ਕਿਵੇਂ ਆਇਆ ਅਤੇ ਘੋੜੇ ਨਾਲ ਬੰਦੇ ਦਾ ਇੰਨਾ ਪਿਆਰ ਕਿਉਂ ਹੈ ਸਤਿਕਾਰ ਕਿਉਂ ਹੈ ਮਨੁੱਖ ਘੋੜੇ ਨੂੰ ਹੀ ਵੇਖ ਕੇ ਕਿਉਂ ਇੱਕਦਮ ਮੋਹ ਆਉਂਦਾ ਜਾਂ ਕਈ ਵਾਰੀ ਬੰਦਾ ਲੜਦਾ ਵੀ ਹੋਵੇ ਤਾਂ ਸ਼ਾਂਤ ਹੋ ਜਾਂਦਾ ਘੋੜੇ ਦੇ ਦਰਸ਼ਨ ਹੋ ਜਾਂਦੇ ਉਹਦਾ ਕੀ ਕਾਰਨ ਹੈ ਦੇਖੋ ਜੀ ਜਿਹੜਾ ਘੋੜੇ ਦਾ ਇੰਨਾ ਸਨਮਾਨ ਕਿਉਂ ਹੋ ਰਿਹਾ ਜੀ ਅਸਲ ਤਾਂ ਇਹਦਾ ਐਂ ਵੀ ਘੋੜੇ ਨੇ ਮਨੁੱਖ ਨੇ ਘੋੜੇ ਨੂੰ ਕਾਬੂ ਕੀਤਾ ਜੀ ਠੀਕ ਹੈ ਕਿ ਨਹੀਂ ਪਹਿਲੇ ਨੰਬਰ 'ਤੇ ਮਨੁੱਖ ਹੀ ਹੈ ਜੋ ਵੀ ਕਰਦਾ ਜੀ ਉਸ ਤੋਂ ਬਾਅਦ ਜਦੋਂ ਉਹਨੂੰ ਕਾਬੂ ਕੀਤਾ ਵੀ ਘੋੜੇ ਨੇ ਨਾ ਮਨੁੱਖ ਦੇ ਜੀਵਨ ਦੇ ਵਿੱਚ ਡਿਫਰੈਂਟ ਬਹੁਤ ਲਿਆਂਦਾ ਜੀ ਪਹਿਲਾਂ ਉਸ ਸਮੇਂ ਦੇ ਵਿੱਚ ਪੁਰਾਣੀ ਸਵਾਰੀ ਕੀਤੀ ਜਿਹੜਾ ਮਨੁੱਖ ਕੁਛ ਜਾਣੀ ਕਿ ਦਿਨਾਂ 'ਚ ਸਫ਼ਰ ਕਰਦਾ ਸੀ ਉਹ ਘੰਟਿਆਂ 'ਚ ਕਰਨ ਲੱਗ ਗਿਆ ਠੀਕ ਹੈ ਕਿ ਨਹੀਂ ਜੋ ਦੂਰੀ ਕੱਢੀ ਜੋ ਨਵੀਆਂ ਧਰਤੀਆਂ ਦੀਆਂ ਖੋਜਾਂ ਵੀ ਮਾੜਾ ਮੋਟ ਜਿੱਥੋਂ ਤੀਕ ਜਾ ਸਕਦਾ ਸੀ ਨਵੀਆਂ ਉਹਨੇ ਇੱਥੇ ਸਵਾਰੀ ਕੀਤੀ ਅੰਗਰੇਜ਼ਾਂ ਨੇ ਵੀ ਜੋ ਆਪਣੇ ਇੱਧਰ ਆਏ ਹੈ ਉਹਨਾਂ ਨੇ ਵੀ ਬਹੁਤ ਆਪਣੇ ਇਲਾਕੇ ਆ ਜਿਹੜੇ ਘੋੜਿਆਂ ਨਾਲ ਮੱਲੇ ਜਾਂ ਇਹਦੀ ਸਵਾਰੀ ਵਾਸਤੇ ਫਿਰ ਇਹਦੇ ਨਾਲ ਖੇਤੀਬਾੜੀ ਦੇ ਵਿੱਚ ਵੀ ਇਹ ਵਰਤਿਆ ਗਿਆ ਭਾਰ ਢੋਣ ਦੇ ਵਿੱਚ ਵਰਤਿਆ ਗਿਆ ਹੈ ਨਾ ਇਹਦੇ ਕਰਕੇ ਵੀ ਮਨੁੱਖ ਦੀ ਨਾ ਉਹਨੇ ਇੱਕ ਚੇਂਜ ਬਹੁਤ ਲਿਆਂਦੀ ਪਸ਼ੂ ਬਲ ਦੇ ਵਿੱਚ ਵੀ ਜਾਣੀ ਕਿ ਇਸਨੇ ਚੇਂਜ ਬਹੁਤ ਲਿਆਂਦੀ ਮਨੁੱਖ ਫਿਰ ਇਹਨੂੰ ਸਵਾਰੀ ਖਾਤਰ ਵਰਤਿਆ ਜਾਣ ਲੱਗਿਆ ਵਿਆਹਾਂ ਸ਼ਾਦੀਆਂ 'ਚ ਵਰਤਿਆ ਜਾਣ ਲੱਗਿਆ ਹੈ ਨਾ ਹਾਂਜੀ ਅਤੇ ਪਰ ਇਹਦੀ ਮਹਾਨਤਾ ਇਸ ਕਰਕੇ ਵੀ ਪਹਿਲੀ ਗੱਲ ਤਾਂ ਇਹਨੂੰ ਹਰੇਕ ਬੰਦਾ ਤਾਂ ਹੀ ਰੱਖਦਾ ਇਹਨੂੰ ਵੀ ਇਹਦਾ ਡਰ ਪੈਂਦਾ ਬੰਦੇ ਨੂੰ ਆਮ ਜ਼ਿਆਦਾ ਵੀ ਇਹਨੂੰ ਕਾਬੂ ਕਰਨਾ ਔਖਾ ਹੈ ਨਾ ਡਰਦਾ ਜਾਂ ਇਹ ਮਰ ਜੂਗਾ ਜਾਂ ਇਹ ਪਰ ਐਡੀ ਕੋਈ ਗੱਲ ਨਹੀਂ ਗੀ ਜੇ ਆਪਾਂ ਇਹਦੀ ਸਹੀ ਤਰੀਕੇ ਦੇ ਨਾਲ ਆਪਾਂ ਇਹ ਤਾਂ ਅਕਸਰ ਕੋਈ ਵੀ ਕੰਮ ਬੰਦਾ ਸਿੱਖਦਾ ਹੈ ਜੀ ਆਪਾਂ ਸਵਾਰੀ ਅੱਜ ਕਰਾਂਗੇ ਹੌਲੀ ਹੌਲੀ ਮਾਹਰ ਹੋ ਜਾਂਦਾ ਬੰਦਾ ਬੱਚੇ ਨੂੰ ਚੜਾਉਣ ਲੱਗ ਜਾਓ ਹਾਂ ਨਵੇਂ ਭਰਾ ਬਹੁਤ ਕਈ ਗੱਲਾਂ ਸੋਚਦੇ ਆ ਐਡੀ ਕੋਈ ਡਰਨ ਵਾਲੀ ਗੱਲ ਨਹੀਂ ਕਿ ਵੀ ਘੋੜੇ ਨੇ ਮਨੁੱਖ ਦੇ ਘੋੜਾ ਇੱਕ ਬੰਦੇ ਨੂੰ ਮੋਟੀਵੇਸ਼ਨ ਰੱਖਦਾ ਜਿਹੜੇ ਬੰਦੇ ਨੇ ਘੋੜਾ ਰੱਖਿਆ ਉਹ ਦਲੇਰ ਹੋਊਗਾ ਚੁਸਤੀ ਫੁਰਤੀ ਜ਼ਿਆਦਾ ਹੋਊਗੀ ਉਹ ਕਿਤੇ ਮਾੜੀ ਮੋਟੀ ਐਂ ਵੀ ਦਿਲ ਨਹੀਂ ਸਿੱਟੂਗਾ ਉਹ ਆਪਦੇ ਕੰਮ 'ਚ ਬਿਜੀ ਹੋ ਜਾਂਦਾ ਉਹ ਆਮ ਹੋਰ ਖੁੰਡ ਚਰਚਾ ਤੋਂ ਇਹਨਾਂ ਚੀਜ਼ਾਂ 'ਚ ਬਚ ਜਾਂਦਾ ਹੈ ਨਾ ਇਹਦੇ ਕਰਕੇ ਮਹਾਨ ਹੈ ਇਹਨੇ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਯੋਗਦਾਨ ਲਿਆ ਜਿਵੇਂ ਹੁਣ ਬਾਹਰਲੇ ਕੰਟਰੀਆਂ ਦੇ ਵਿੱਚ ਕੀ ਹੈ ਖੇਡਾਂ ਵਾਸਤੇ ਘੋੜਾ ਵਰਤਿਆ ਜਾਣ ਲੱਗਿਆ ਜੰਗਾਂ ਦੇ ਵਿੱਚ ਆਪਣੇ ਗੁਰੂ ਸਾਹਿਬ ਨੇ ਦੇਖੋ ਵੀ ਕਿਹੜੇ ਕਿਹੜੇ ਜੰਗ ਯੋਧੇ ਹਾਂ ਪੈਦਾ ਹੋਏ ਹੈ ਨਾ ਹਾਂ ਸਵਾਰੀਆਂ ਕੀਤੀਆਂ ਵੀ ਇਹ ਚੀਜ਼ਾਂ ਦੇ ਨਾਲ ਇਹਦੇ ਨੇ ਬਹੁਤ ਫਰਕ ਲੈਂਦਾ ਮਨੋਰੰਜਨ ਦਾ ਸਾਧਨ ਅੱਜ ਲੱਖਾਂ ਰੁਪਈਆਂ ਦੀਆਂ ਕਰੋੜਾਂ ਰੁਪਈਆਂ ਦੀਆਂ ਸ਼ਰਤਾਂ ਲੱਗਦੀਆਂ ਬਾਹਰ ਗੇਮਾਂ ਖੇਡੀਆਂ ਲੁੱਡੋ ਵਗੈਰਾ ਜਾਂ ਇਹ ਹਾਂ ਬਿਲਕੁਲ ਬਿਲਕੁਲ ਨੇਜਾਬਾਜੀ ਹੁੰਦੀ ਹੈ ਨਾ ਸਪੀਡ ਦੌੜ ਰੇਸ ਹੈ ਉਹਦੇ ਵਿੱਚ ਮੁਕਾਬਲੇ ਹੁੰਦੇ ਉਹਦੇ ਕਰਕੇ ਵੀ ਲੋਕਾਂ ਦਾ ਇਸ ਚੀਜ਼ ਦੇ ਨਾਲ ਵੀ ਬਹੁਤ ਜੇ ਆਪਾਂ ਦੇਖ ਗਏ ਆਪਾਂ ਜਿਵੇਂ ਜਿਵੇਂ ਮਰਜ਼ੀ ਦੇਖੀ ਜਾਓ ਤੁਸੀਂ ਬਹੁਤ ਲੰਬਾ ਕੰਮ ਅਤੇ ਇਹ ਜਿਹੜਾ ਆਪਣੇ ਵਾਲਾ ਘੋੜਾ ਹੈ ਇਹ ਤੁਹਾਡਾ ਕਿ ਜਿਹੜਾ ਨਾਲ ਬਾਈ ਬੈਠਾ ਇਹ ਸਾਂਝਾ ਭਰਾਵਾਂ ਦੋਵਾਂ ਦਾ ਘੋੜਾ ਹਾਂਜੀ ਹਾਂਜੀ ਇਹ ਮੇਰੇ ਮਾਤਾ ਜੀ ਦੇ ਨਾਨਕੇ ਸੀਗੇ ਜੀ ਅਤੇ ਸਾਨੂੰ ਇਹ ਘੋੜੀਆਂ ਨੇ ਜਿਵੇਂ ਕਿ ਥੋੜ੍ਹੀ ਆਪਾਂ ਪੁਰਾਣੀ ਕਹਿੰਦੇ ਰਿਸ਼ਤੇ ਹੋਰ ਵੱਧ ਵਰਤਣ ਲੱਗਦਾ ਜੀ ਇਹ ਮਗਰ ਮਾਮਾ ਜੀ ਬੈਠੇ ਜੀ ਮੇਰੇ ਡੈਡੀ ਦੇ ਮਾਮੇ ਦੇ ਬੇਟੇ ਇਹ ਇਹਨਾਂ ਦਾ ਪੋਤਰਾ ਨਾਲ ਇਹਨੂੰ ਸ਼ੌਂਕ ਪਿਆ ਜੀ ਹਾਂਜੀ ਅਤੇ ਉਹ ਮਾਤਾ ਜੀ ਉੱਥੇ ਗਏ ਸੀ ਅਤੇ ਇਹ ਕਹਿੰਦਾ ਵੀ ਅਸੀਂ ਵੀ ਘੋੜੀ ਲੈਣੀ ਆ ਅਤੇ ਚਲੋ ਇਹਨਾਂ ਨੂੰ ਘੋੜੀਆਂ ਵੀ ਦਵਾਈਆਂ ਫਿਰ ਆਪਣੇ ਘੋੜਾ ਪੈਦਾ ਹੋ ਗਿਆ ਅਤੇ ਮੇਰਾ ਤਾਂ ਇਰਾਦਾ ਸੀ ਵੀ ਚੱਲ ਆਪਾਂ ਇਕੱਲੇ ਜਾਣੇ ਵੀ ਸੰਭਾਲਣਾ ਔਖਾ ਰੋਬਣ ਹਜੇ ਛੋਟਾ ਸੀ ਪੜ੍ਹਦਾ ਸੀ ਜੀ ਅਤੇ ਇਹ ਕਹਿੰਦਾ ਤਾਇਆ ਜੀ ਇਹ ਮੇਰਾ ਬੇਟਾ ਹਾਂਜੀ ਹਾਂਜੀ ਜੀ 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 ਹਾਂਜੀ ਅਤੇ ਪਰ ਇਹ ਕਹਿੰਦਾ ਤਾਇਆ ਜੀ ਰੱਖਣਾ ਅਤੇ ਫਿਰ ਅਸੀਂ ਰੱਖ ਲਿਆ ਚਲੋ ਬਹੁਤ ਹਾਂ ਇਹਨਾਂ ਕੋਲ ਐਵੇਂ ਆ ਗਏ ਉੱਥੇ ਸਾਰਾ ਕੁਛ ਦਾਣਾ ਪਾਣੀ ਹੈਗਾ ਰਾਜਸਥਾਨ ਦੇ ਵਿੱਚ ਹੁਣ ਸਾਡੀ ਜੌਂ ਜਮੀ ਛੋਲੇ ਉਹ ਵੀ ਅੱਜ ਵੀ ਉਹਨੇ ਬਾਜਰਾ ਲੈ ਕੇ ਆਏ ਉੱਥੋਂ ਕਾਰ 'ਚ ਹੀ ਰੱਖ ਲਿਆ ਦੋ ਗੱਟੇ ਵੀ ਐਵੇਂ ਆ ਗਏ ਸਾਰਾ ਕੁਛ ਵੱਧ ਜਦੋਂ ਵੀ ਗੇੜਾ ਲੱਗਾ ਵੀ ਉਦੋਂ ਕੁਛ ਨਾ ਕੁਛ ਲੈ ਹਾਂਜੀ ਹਾਂਜੀ ਲੈ ਆਉਂਦਾ ਅਤੇ ਉੱਥੋਂ ਨੀਰਾ ਨੂਰਾ ਸਾਨੂੰ ਕੋਈ ਇਹੋ ਜਿਹੀ ਚੀਜ਼ ਬਾਈ ਨਾਂ ਕੀ ਸੀ ਆਪਣਾ ਮੇਰਾ ਨਾਮ ਅਮਰਦੀਪ ਹੈ ਬਾਈ ਅਮਰਦੀਪ ਬਾਈ ਜੇ ਮੈਂ ਗੱਲ ਕਰਾਂ ਵੀ ਨਿਊ ਜਨਰੇਸ਼ਨ ਉਹ ਉਮਰ ਹੈ ਹਜੇ ਕਿੰਨੀ 20-22 ਸਾਲ 22 ਸਾਲ 22 ਸਾਲ ਹੈ ਨਵੇਂ ਮੁੰਡੇ ਬਹੁਤ ਫੋਟੋਆਂ ਵੀ ਕਰਾਉਂਦੇ ਆ ਘੋੜੇ ਦੀ ਸਵਾਰੀ ਵੀ ਕਰਨਾ ਚਾਹੁੰਦੇ ਆ ਪਰ ਡਰੇ ਹੋਏ ਨੇ ਪਤਾ ਨਹੀਂ ਕਿਹੜੀ ਗੱਲੋਂ ਜਾਂ ਉਹਨਾਂ ਨੂੰ ਡਰਾਇਆ ਗਿਆ
ਜਾਂ ਤੁਸੀਂ ਕੀ ਆਪਾਂ ਉਹਨਾਂ ਨੂੰ ਆਪਦੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ ਵੀ ਘੋੜੇ ਰੱਖਣ ਅਤੇ ਘੋੜਿਆਂ ਵਿੱਚ ਰੱਖ ਕੇ ਕੀ ਸੰਤੁਸ਼ਟੀ ਮਿਲਦੀ ਹੈ ਅਤੇ ਘੋੜਾ ਰੱਖ ਕੇ ਕੀ ਪਾਇਆ ਜਾ ਸਕਦਾ? ਬਾਈ ਅਸਲ ਵਿੱਚ ਗੱਲ ਇਹ ਆ ਕਿ ਜਿੱਥੋਂ ਤੱਕ ਮੇਰੀ ਉਮਰ ਬਹੁਤ ਛੋਟੀ ਹੈ, ਪਰ ਮੈਨੂੰ ਹਜੇ ਵੀ ਮੇਰੇ ਹਾਣ ਦੇ ਮੁੰਡੇ ਮਿਲੇ, ਜਿੰਨੇ ਮੇਰੇ ਫਰੈਂਡ ਸਰਕਲ ਉਹ ਮੈਨੂੰ ਮਿਲਦੇ ਆ ਜੀ, ਉਹ ਇੱਕ ਹੀ ਗੱਲ ਕਰਦੇ ਵੀ ਤੇਰੇ ਘਰ ਦੇ ਤੈਨੂੰ ਘੋੜੀਆਂ ਪਿੱਛੇ ਰੋਕਦੇ ਨੇ, ਵੀ ਤੇਰਾ ਤੂੰ ਵੀ ਮਤਲਬ ਸ਼ਹਿਰ ਆ ਜਾਂਦਾ ਜਾਂ ਮੈਂ ਪੜ੍ਹਦਾ ਵੀ ਜਿਵੇਂ ਵੀ ਜਾ ਵੜਦਾ ਵੀ ਮਗਰੋਂ। ਮੈਂ ਕਿਹਾ ਮੇਰੀ ਮਾਤਾ ਜਾਂ ਫਾਦਰ ਸਾਰੀ ਫੈਮਿਲੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਇਹਦੇ ਵਿੱਚ, ਅਤੇ ਉਹ ਕਹਿੰਦੇ ਵੀ ਅਸੀਂ ਜਦੋਂ ਘਰੇ ਗੱਲ ਕਰਦੇ ਵੀ ਸਾਡੇ ਦੋਸਤ ਕੋਲ ਘੋੜਾ ਰੱਖਿਆ, ਅਸੀਂ ਜਾਂ ਜਾਣਾ ਜਾਂ ਵੀ ਅਸੀਂ ਵੀ ਲੈਣ ਦੀ ਸੋਚ ਰਹੇ ਹਾਂ, ਅਤੇ ਸਾਡੇ ਘਰ ਦੇ ਵੀ ਮੰਨਦੇ ਨਹੀਂ ਉਸ ਗੱਲ ਨੂੰ, ਕਹਿੰਦੇ ਵੀ ਨਹੀਂ ਆਪਾਂ ਘੋੜਾ ਨਹੀਂ ਲੈਣਾ, ਇਹ ਮਰ ਜਾਂਦਾ, ਇਹ ਸੱਟ ਮਾਰ ਦਿੰਦਾ, ਵੀ ਇਹ ਰੱਖਣੇ ਬਹੁਤ ਔਖੇ ਆ। ਉਹ ਕਹਿ ਦਿੰਦੇ ਉਹਨਾਂ ਨੇ ਰੱਖਿਆ, ਉਹ ਕਹਿੰਦੇ ਨਹੀਂ, ਪਰ ਉਹ ਇਹ ਚੀਜ਼ਾਂ ਨੂੰ ਸਮਝ ਨਹੀਂ ਸਕਦੇ। ਹੁਣ ਉਹਨਾਂ ਕੋਲ ਫੋਨ ਵੀ ਡੂਢ ਡੂਢ ਲੱਖ ਦੇ, ਦੋ ਦੋ ਲੱਖ ਦੇ, ਤੁਹਾਨੂੰ ਪਤਾ ਟ੍ਰੈਂਡ ਹੋਇਆ ਪਿਆ ਮੋਟਰਸਾਈਕਲ ਕਾਰਾਂ 'ਤੇ ਹਰੇਕ ਆਉਂਦਾ, ਪਰ ਉਹ ਉਸ ਚੀਜ਼ ਦੇ ਮੰਨ ਲਾ ਸਮਝ ਨਹੀਂ ਸਕਦੇ ਵੀ ਘੋੜਾ ਉਹਨਾਂ ਨੇ ਰੱਖਣਾ ਚਾਹੁੰਦੇ ਆ ਪਰ ਘਰਦੇ ਨਹੀਂ ਮੰਨਦੇ ਕੁਛ ਤਾਂ ਜੀ। ਅਤੇ ਪਰ ਉਹ ਜਾਣੀ ਕਿ ਜਦੋਂ ਇਹਨਾਂ ਚੀਜ਼ਾਂ ਬਾਰੇ ਥੋੜ੍ਹਾ ਜਿਹਾ ਹਜੇ ਲੋਕਾਂ ਨੂੰ ਨੌਲੇਜ ਘੱਟ ਹੋਇਆ, ਸਾਡੇ ਉੱਧਰ ਬਹੁਤ ਘੱਟ ਰੱਖਦੇ ਵਿਰਲੇ ਆ, ਪਰ ਉਹ ਜਦੋਂ ਇਹਨਾਂ ਨੂੰ ਨੌਲੇਜ ਹੋ ਗਿਆ ਜਾਂ ਇਹ ਚੀਜ਼ਾਂ ਦਾ ਹੋ ਗਿਆ, ਫਿਰ ਜੋ ਡਰ ਨਿਕਲ ਜੇ ਨਾ ਫਿਰ ਕੁਛ ਨਹੀਂ, ਪਰ ਡਰ ਬਹੁਤ ਅੰਦਰ ਪਾ ਰੱਖਿਆ ਲੋਕਾਂ, ਉਹਨਾਂ ਦੀ ਇੱਕ ਹੀ ਗੱਲ ਆ ਵੀ ਜੇ ਤੂੰ ਡਰ ਦਰਦ ਹੁੰਦਾ ਇਹਦੇ ਕੀ ਕਰਦੇ ਆ। ਕੁਛ ਨਹੀਂ ਜੀ, ਅਸੀਂ ਪਹਿਲਾਂ ਰੱਖਿਆ ਨਹੀਂ ਸੀ, 2018 'ਚ ਸਟਾਰਟ ਕੀਤਾ ਜੀ, ਤਾਇਆ ਜੀ ਤਾਂ ਸੀਗੇ, ਪਰ ਇਹ ਜਾਂ ਗੁਰੂ ਮਿਲ ਜੇ ਤੇ ਦੁੱਤੇ ਕੁਛ ਵੀ ਨਹੀਂ ਜੀ, ਤੇ ਕੋਈ ਦਿੱਕਤ ਨਹੀਂ ਆਈ ਸਾਨੂੰ। ਅੱਜ ਕੱਲ੍ਹ ਗਾਣਾ ਵੀ ਸੌਖਾ ਲੱਗਦੀ ਹੈ, ਪਰ ਬਈ ਅੱਜ ਕੱਲ੍ਹ ਹੁਣ ਜੇ ਮੰਨ ਲਓ ਤੁਸੀਂ ਗੱਲ ਕੀਤੀ ਹੈ ਡਰ ਦੀ, ਤੇ ਉਹਦਾ ਹੱਲ ਕੀ ਹੈ? ਇਹਦਾ ਤੁਹਾਡਾ ਇਹ ਸਵਾਲ ਤੁਹਾਡੇ ਤੋਂ ਬਣਦਾ ਹੈ ਮੇਜਰ ਸਿੰਘ ਜੀ, ਜਿਹੜੀ ਗੁੱਡੇ ਨੇ ਗੱਲ ਕੀਤੀ ਹੈ, ਇਹਦਾ ਜਵਾਬ ਕੀ ਹੈ, ਕਿਵੇਂ ਡਰ ਨਿਕਲੂਗਾ? ਉਹ ਕਿਹੜੀ ਹਿਸਟਰੀ, ਕਿਹੜੀ ਕਿਤਾਬ ਪੜ੍ਹਨੀ ਪਊਗੀ, ਕਿਹੜਾ ਗੁਰੂ ਬਣਾਉਣਾ ਪਊਗਾ? ਜੇ ਘੋੜੇ ਬਾਰੇ ਨਹੀਂ ਵੀ ਕੋਈ ਇਹਨਾਂ ਚੀਜ਼ਾਂ 'ਚ ਮੰਨ ਲਓ ਗੁਰੂ ਬਣਾਉਣ 'ਚ ਉਹ ਰੱਖਦਾ, ਵਿਸ਼ਵਾਸ ਰੱਖਦਾ, ਤਾਂ ਉਹਨੂੰ ਕਿਹੜੀਆਂ ਕਿਤਾਬਾਂ ਕਿੱਦਾਂ ਦੀ ਸਟੱਡੀ ਕਰਨੀ ਚਾਹੀਦੀ ਹੈ ਵੀ ਉਹਦਾ ਡਰ ਨਿਕਲ ਜੇ? ਹਾਂਜੀ, ਕਈ ਹੁਣ ਪੁਰਾਣੇ ਬੰਦੇ ਆ ਜਿਹਨਾਂ ਦੇ ਬਜ਼ੁਰਗ ਵੱਡੇ ਆ, ਉਹਨਾਂ ਨੇ ਅੱਜ ਕੱਲ੍ਹ ਯੂਟਿਊਬ ਇਹ ਚੀਜ਼ਾਂ ਨਹੀਂ ਦੇਖੀਆਂ, ਉਹ ਕਈ ਵਾਰ ਬੱਚਿਆਂ ਨੂੰ ਰੋਕਦੇ ਆ, ਪਰ ਕਈ ਵਾਰ ਬੱਚਾ ਵੀ ਆਪਦੇ ਡਿਸੀਜਨ ਠੀਕ ਹੁੰਦਾ, ਕਈ ਵਾਰ ਮਾਂ ਪਿਓ ਲੈਣ ਨਹੀਂ ਦਿੰਦਾ ਉਹਨੂੰ, ਉਹਦੇ ਵਿੱਚ ਅੱਜ ਇਹਦੇ ਵਿੱਚ ਰੁਜ਼ਗਾਰ ਵੀ ਹੈਗਾ ਜੀ, ਜੇ ਆਪਾਂ ਇਹਦੇ ਬਾਰੇ ਲੱਗਾਂਗੇ, ਬੰਦਾ ਚੰਗੀ ਮਿਹਨਤ ਕਰਨੀ ਚਾਹੁੰਦਾ, ਬੱਚਾ ਸਹੀ ਲੈਣ 'ਤੇ ਲੱਗ ਜਾਂਦਾ, ਚੰਗੇ ਲੋਕਾਂ ਨਾਲ ਜੁੜਨ ਜਾਂਦਾ, ਹੈ ਨਾ ਜੀ। ਵੀ ਮੈਨੂੰ ਲੱਗਦਾ ਵੀ ਅਸੀਂ ਛੋਟੇ ਲੈਵਲ 'ਤੇ ਜੇ ਬੰਦੇ ਸੀ ਵੀ ਅਸੀਂ ਘੋੜਾ ਰੱਖਣ ਦੇ ਨਾਲ, ਮੈਨੂੰ ਹੁਣ ਬਹੁਤ ਚੰਗੇ ਚੰਗੇ ਵਧੀਆ ਲੋਕ ਮਿਲਦੇ ਆ, ਜਿਵੇਂ ਅੰਕਲ ਜਸਪਾਲ ਸਾਡੇ ਇਲਾਕੇ ਦੇ ਵਿੱਚ, ਜਿੰਨੇ ਵਧੀਆ ਸਿਰਕਟ ਹੈ ਬਾਈ ਆ, ਨਾਰਕੇ ਆ ਸਾਰੇ, ਹੈ ਨਾ ਵੀ ਸਾਨੂੰ ਚੰਗੇ ਹੁਣ ਆਪਸ ਦੀ ਵਧੀਆ ਚੰਗਿਆਂ ਲੋਕਾਂ ਨਾਲ ਬਹਿੰਦੇ ਆ, ਉੱਠਦੇ ਆ, ਜਾਂਦੇ ਚੰਗੀ ਸਿੱਖਿਆ ਦੇ ਵਿੱਚ ਹੈਗੇ, ਅਤੇ ਕੋਈ ਮਾੜੀ ਗੱਲ ਨਹੀਂ ਕੀ ਰੱਖਣਾ, ਅਤੇ ਕੋਈ ਪਾਲਣਾ ਵੀ ਐਡੀ ਔਖੀ ਗੱਲ ਨਹੀਂ ਜਿੱਦੀ ਸਮਝਦੇ ਆ ਲੋਕ। ਜੇ ਜਿੱਦਾਂ ਮੰਨ ਲਓ ਆਪਣੇ ਘੋੜੇ ਦੇ ਬੱਚੇ ਆਏ ਆ, ਜੇ ਛੋਟਾ ਬੱਚਾ ਕੋਈ ਲੈ ਕੇ ਪਾਲਣਾ ਚਾਹੇ ਫਰਜ਼ ਕੀਤਾ, ਉਹਦਾ ਆਪਾਂ ਇਹੀ ਸਲਾਹ ਦਿੰਦੇ ਹਾਂ, ਸਾਰੇ ਭਰਾ ਵੀ ਇਹੀ ਕਹਿੰਦੇ ਆ ਵੀ ਤੁਸੀਂ ਘੋੜੀ ਲਾਓ ਅਤੇ ਘੋੜੀ ਗੱਬਣ ਲਾਓ ਜਾਂ ਆਪ ਗੱਬਣ ਕਰਾ ਲਓ, ਕਿ ਤੁਹਾਡੇ ਘੋੜ ਸਵਾਰੀ ਦਾ ਵੀ ਸ਼ੌਂਕ ਪੂਰਾ ਹੋਜੂਗਾ, ਬੱਚਾ ਵੀ ਆਜੂਗਾ ਅਤੇ ਤੁਹਾਡਾ ਖਰਚਾ ਵੀ ਨਿਕਲ ਜੂ। ਅਤੇ ਪਰ ਜੇ ਛੋਟੇ ਬੱਚੇ ਦੀ ਖੁਰਾਕ ਬਾਰੇ ਮੈਂ ਗੱਲ ਕਰਾਂ, ਤਾਂ ਉਹ ਕਿਹੜੀ ਖੁਰਾਕ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ? ਪਹਿਲੀ ਗੱਲ ਤਾਂ ਜੀ, ਬੱਚਾ ਵੈਸੇ ਛੋਟਾ ਨਹੀਂ ਲੈਣਾ ਚਾਹੀਦਾ, ਕਿ ਕਿਸੇ ਕਿਸ ਨੂੰ ਲੈਣਾ, ਛੋਟਾ ਬੱਚਾ ਨਾ, ਪਹਿਲੀ ਵਾਰ ਛੋਟਾ ਬੱਚਾ ਨਾ ਲਵੇ ਜੀ, ਜੋ ਛੋਟਾ ਬੱਚਾ ਨਾ ਪਾਲਣਾ ਔਖਾ, ਛੋਟਾ ਹੁੰਦਾ ਮਾਂ ਨਾਲੋਂ ਪਾਸੇ ਜਾਂਦਾ, ਉਹ ਨਵਾਂ ਬੰਦਾ ਨਵਾਂ ਹੁੰਦਾ, ਦਿਲ ਸੱਟ ਜਾਂਦਾ, ਖਾਂਦਾ ਪੀਂਦਾ ਹਜੇ ਕੁਛ ਨਹੀਂ, ਜੇ ਘੋੜੀ ਗੱਬਣ ਲੈ ਲਏ ਤਾਂ ਉਹ ਵੀ ਠੀਕ ਹੈਗੀ ਹੈ, ਅਤੇ ਜਾਂ ਜੇ ਲੈਣਾ ਤਾਂ ਕੁਛ ਸਮਝਿਆ ਹੋਇਆ ਬੱਚਾ ਲਵੇ ਵੀ ਜਿਹੜਾ ਕੋਈ 6 ਮਹੀਨਿਆਂ ਦੇ ਵਿੱਚ ਵੀ ਘੋੜੀ ਮਿਲਾਉਣ ਦੇ ਨੇੜੇ ਹੋਵੇ, ਹੈ ਨਾ, ਉਹ ਸੰਭਾਲਣਾ ਸੌਖਾ, ਬੱਝਿਆ ਵੀ ਜਾਂਦਾ। ਸਾਂਭ ਸੰਭਾਲ ਅਤੇ ਉਹਦੀ ਖੁਰਾਕ ਕਿਵੇਂ ਦੀ ਹੋਣੀ ਚਾਹੀਦੀ? ਬਸ ਜੀ, ਖੁਰਾਕ ਤਾਂ ਨੋਰਮਲ ਹੀ ਹੈ, ਜਿਉਂ ਜਮੀ ਹੈ। ਆਪਾਂ ਕਦੇ ਮੰਡੀ ਦੇ ਛੋਟੇ ਬੱਚੇ ਦੇਖਦੇ ਹਾਂ ਵੀ ਬੱਚੇ ਕਮਜ਼ੋਰ ਬਹੁਤ ਹੁੰਦੇ, ਛੋਟੇ ਮੰਡੀਆਂ 'ਤੇ ਜਾਂਦੇ, ਸਾਨੂੰ ਮੈਂ ਵੇਖ ਕੇ ਕਹਿ ਦਿੰਦਾ ਯਾਰ ਬੱਚਾ ਕਮਜ਼ੋਰ ਨਹੀਂ ਹੋਣਾ ਚਾਹੀਦਾ, ਵੀ ਉਹ ਕਹਿੰਦੇ ਆ ਇਹਦੀ ਮਾਂ ਹੇਠ ਦੁੱਧ ਨਹੀਂ ਸੀ, ਇਹ ਫਲਾਨਾ ਸੀ, ਇਹ ਮੈਂ ਨਾ ਘੋੜਾ ਕਿਹੋ ਜਿਹਾ ਜਾਨਵਰ ਆ ਵੀ ਜੇਕਰ ਇਹਦੀ ਸੇਵਾ ਹੋਵੇ ਨਾ, ਭਲਾ ਕਿੱਡੀ ਉਹ 'ਚ ਕੁਆਲਿਟੀ ਭਲਾ ਨਾ ਵੀ ਹੋਵੇ, ਜੇ ਉਹਦੀ ਸੇਵਾ ਕਰਦੇ ਨਾ ਬੰਦਾ ਉਹ ਫਿਰ ਵੀ ਉਹਦੀ ਸੇਵਾ ਰੱਖਦਾ ਨਹੀਂ, ਇਹ ਚੀਜ਼ ਹੀ ਇਹੋ ਜਿਹੀ, ਜੇ ਲਿੱਸਾ ਹੋ ਗਿਆ ਨਾ, ਨਰਮ ਪੈ ਗਿਆ, ਫਿਰ ਤਾਂ ਬਹੁਤ ਬਾਹਲਾ ਫਰਕ ਪੈ ਜਾਂਦਾ। ਹਾਂ, ਲਿੱਸੇ ਦਾ ਅਤੇ ਰਾਜੀ ਦਾ, ਘੋੜੇ ਦਾ ਬਹੁਤ ਜ਼ਿਆਦਾ ਅੰਤਰ ਹੈ। ਜਿਹੜੇ ਬੱਚੇ ਉਹਨਾਂ ਛੋਟੇ ਹੁੰਦੇ ਆ ਨਾ ਬੱਚੇ, ਜਦੋਂ ਘੋੜੀ ਸੂ ਪੈਂਦੀ ਹੈ, ਘੋੜੀ ਨੂੰ ਸੂਣ ਤੋਂ ਮਗਰੋਂ ਉਹਨੂੰ ਬਹੁਤ ਨਿਗਾਹ ਰੱਖਣੀ ਚਾਹੀਦੀ ਬੰਦੇ ਨੂੰ, ਕਿਉਂਕਿ ਇਹਦੀ ਖੁਰਾਕ ਮੁੜ ਕੇ ਬਹੁਤ ਦੁੱਗਣੀ ਤਿੱਗਣੀ ਖੁਰਾਕ ਚਾਹੀਦੀ ਇਹਨੂੰ ਘੱਟੋ ਘੱਟ ਜਦੋਂ ਘੋੜੀ ਸੂ ਪੈਂਦੀ, ਕਿਉਂਕਿ ਜੇ ਤੁਸੀਂ ਘੋੜੀ ਦੀ ਡਾਇਟ ਵਧਾਓਗੇ, ਚੰਗਾ ਦਾਣਾ ਪਾਓਗੇ, ਫਿਰ ਘੋੜੀ ਨੇ ਦੁੱਧ ਦੇਣਾ, ਬਿਲਕੁਲ, ਜੇ ਦੁੱਧ ਦੇਣਾ ਫਿਰ ਹੀ ਦੁੱਧ ਬੱਚੇ ਨੂੰ ਮਿਲਣਾ ਜੀ, ਫਿਰ 8-7 ਦਿਨਾਂ ਦਾ ਜਦੋਂ ਬੱਚਾ ਹੋ ਜਾਂਦਾ ਨਾ, ਬੱਚਾ ਇਹ ਕੁਦਰਤ ਬੰਨੂ ਇਹ ਲੱਦ ਖਾਣੀ ਸ਼ੁਰੂ ਕਰ ਦਿੰਦਾ ਜੀ, ਕਈ ਬੰਦੇ ਨਵੇਂ ਰੱਖਦੇ ਮੈਨੂੰ ਫੋਨ ਵੀ ਕਰਦੇ ਬਾਈ ਇਹ ਲੱਦ ਖਾਣ ਲੱਗਿਆ, ਮਲੱਪ ਪੈ ਗਿਆ, ਮੈਂ ਕਹਿੰਦਾ ਨਹੀਂ ਮਲੱਪ ਨਹੀਂ ਹੁੰਦੇ, ਇਹ ਕੁਦਰਤ ਬੰਨੂ ਬੱਚਾ ਲੱਦ ਖਾਂਦਾ ਜੀ, ਬੱਚਾ ਤੰਦਰੁਸਤੀ ਤਾਂ ਜੇ ਕੋਲ ਲੱਦ ਖਾਂਦਾ ਤਾਂ, ਅੱਛਾ, ਹਾਂ ਵੀ ਤੰਦਰੁਸਤੀ ਮੰਨੋ ਤਾਂ ਜੇ ਤੁਹਾਡਾ ਬੱਚਾ 8-7 ਦਿਨਾਂ ਦਾ ਲੱਦ ਖਾਂਦਾ, ਤੁਸੀਂ ਨਿਗਾਹ ਰੱਖੋ ਵੀ ਖਾਣ ਲੱਗ ਗਿਆ। ਹਾਂ, ਸਾਡੇ ਜਦੋਂ ਅਸੀਂ ਕਈ ਲੋਕ ਮੇਜਰ ਸਿੰਘ ਜੀ ਇਹ
ਬੇਬੇ ਕਹਿੰਦੀ ਆ ਕਿ ਲਿਦ ਖਾਣ ਲੱਗ ਗਿਆ, ਅਸੀਂ ਅਗਰ ਉਹਦਾ ਬਹੁਤ ਖਾਂਦਾ ਹੈ, ਕਹਿੰਦੀ ਉਹਨੂੰ ਹਟਾਇਓ ਨਾ, ਕਹਿੰਦੀ ਬਸ ਜਦੋਂ ਲਿਦ ਖਾਣ ਲੱਗ ਜਾ ਬੱਚਾ ਸਮਝ ਉਦੋਂ ਤੰਦਰੁਸਤ ਹੈ। ਅੱਛਾ ਹਾਂ, ਹੁਣ ਜਦੋਂ ਲਿਦ ਖਾਂਦਾ ਹੈ ਜਿਹੜੀ ਹੁਣ ਆਪਾਂ ਖੁਰਾਕ ਦਿੰਦੇ ਹਾਂ ਘੋੜੇ ਦੀ ਖੁਰਾਕ ਜਿਹੜੀ ਅੱਧੀ ਲੈਦਰਾਂ ਹੀ ਬਾਹਰ ਆਉਂਦੀ ਹੈ ਘੋੜੀ ਦੀ ਜਾਂ ਕੋਲ। ਹਾਂ ਜੇ ਹੁਣ ਆਪਾਂ ਦਾਣਾ ਹੀ ਘੋੜੀ ਨੂੰ ਉਹ ਜਿਹਾ ਕੋਈ ਸੁੱਕਾ ਮਿੱਸਾ ਪਾਈ ਜਾਂਦੇ ਤੇ ਉਹਨੂੰ ਬੱਚੇ ਨੂੰ ਖੁਰਾਕ ਕਿੱਥੋਂ ਮਿਲੂ? ਜੇ ਘੋੜੀ ਨੂੰ ਹੁਣ 5-7 ਕਿਲੋ ਦਾਣਾ ਡੇਲੀ ਦਾ ਪੈਂਦਾ ਹੈ ਤੇ ਲਿਦ ਵਿੱਚ ਵੀ ਅੱਧੀ ਬਾਹਰ ਆਉਣੀ ਹੈ, ਕੁਦਰਤ ਦੇ ਨਿਯਮਾਂ ਮੁਤਾਬਕ ਉਹਨੇ ਖਾਣੀ ਵੀ ਲੈਦੀ ਹੈ। ਜੇ ਹੁਣ ਲਿਦ ਦੇ ਵਿੱਚ ਉਹ ਤੱਤ ਹੈਗੇ ਆ ਉਹਦੇ ਖਾਣ ਦੇ ਯੋਗ ਆ, ਜੇ ਉਹ ਜਿਹੜੇ ਕੁਦਰਤ ਦੇ ਮੁਤਾਬਕ ਉਹਦੇ ਵਾਸਤੇ ਸਹੀ ਹੈ, ਤੇ ਜੇ ਉਹਦੇ 'ਚੋਂ ਤੱਤ ਹੀ ਨਹੀਂ ਤਾਂ ਬੱਚਾ ਕਿੱਥੋਂ ਬਾਲ ਹੋ ਜੂਗਾ? ਜੀ, 2 ਨੰਬਰ ਆ, ਜੇ ਉਹਨੂੰ ਖੁਰਾਕ ਹੋਊ ਤਾਂ ਦੁੱਧ ਵੀ ਹੋਊ, ਦੁੱਧ ਹੋਊ ਤਾਂ ਬੱਚਾ ਵੀ ਚੁੰਘੂਗਾ। ਬੱਚੇ ਨੂੰ ਲੈਦ ਰਾਹੀਂ ਵੀ ਖੁਰਾਕ ਮਿਲਦੀ ਹੈ ਘੋੜੀ ਦੇ ਰਾਹੀਂ, ਤੇ ਉਹਨੂੰ ਤਾਂ ਮਿਲੂ ਜੇਕਰ ਘੋੜੀ ਨੂੰ ਚੰਗਾ ਦਾਣਾ ਪੈਂਦਾ, ਮਤਲਬ ਹੀ ਨਹੀਂ ਬੱਚਾ ਕਮਜ਼ੋਰ ਰਹਿ ਜੇ, ਠੀਕ ਹੈ ਕਿ ਨਹੀਂ? ਬਾਹਲੇ ਬੰਦੇ ਇਹ ਵੀ ਹੈ ਵੀ ਉਹ ਘੋੜੀ ਜਦੋਂ ਸੂ ਪੈਂਦੀ ਉਹਨੂੰ ਉਹ ਨੋਰਮਲੀ ਖਿਲਾ ਕੇ ਰੱਖੀ ਜਾਂਦੇ ਆ ਤੇ ਮੁੜ ਕੇ ਕਹਿੰਦੇ ਚੂੰਡ ਬਣਦੀ ਹੈ। ਚੂੰਡ ਬਣਨ ਦਾ ਮਤਲਬ ਉਹਦੀ ਜਿਹੜੀ ਸਰੀਰ ਦੇ ਵਿੱਚੋਂ ਆ ਜਿਹੜੇ ਵਿਟਾਮਿਨ ਨਿਕਲੀ ਜਾਂਦੇ ਆ, ਚਮੜੀ ਖੁਰ ਰਹੀ ਹੈ, ਠੀਕ ਹੈ ਕਿ ਨਹੀਂ? ਉਹਦੀ ਕੈਲਸ਼ੀਅਮ ਦੀ ਘਾਟ ਆ ਰਹੀ ਹੈ। ਜੇਕਰ ਆਪਾਂ ਨੂੰ ਫੁੱਲ ਡਾਇਟ ਦੇਵਾਂਗੇ, ਘੋੜੀ ਲੱਸੀ ਵੀ ਨਹੀਂ ਪੈਂਦੀ, ਕਿ ਚਲੋ ਨੋਰਮਲ ਤਾਂ ਪਸ਼ੂ ਪੈ ਜਾਂਦਾ, ਪਰੰਤੂ ਇਹ ਥੋੜਾ ਵੀ ਹੱਡੀਆਂ ਬਣ ਜਾਣਗੀਆਂ ਤੇ ਜਦੋਂ ਉਹ ਆਪ ਹੀ ਹੱਡੀਆਂ ਰਹਿੰਗੇ ਤੇ ਬੱਚੇ ਨੂੰ ਕਿੱਥੋਂ ਪੂਰਾ ਕਰਦੇ? ਕੱਲੀ ਕੱਲੀ ਗੱਲ ਹੈ ਸੱਜਣੋ, ਸੁਣਨ ਵਾਲੀ ਹੈ ਤੇ ਵਿਸਤਾਰ ਨਾਲ ਬਹੁਤ ਗਿਆਨ ਯੋਗ ਇਹ ਵੀਡੀਓ ਹੈ। ਤੇ ਬਾਕੀ ਜੇ ਕੋਈ ਭਰਾ ਨਵਾਂ ਨਵਾਂ ਤੁਹਾਡਾ ਨਵਾਂ ਕੰਮ ਇਹ ਚਾਹੁਣਾ ਚਾਹੁੰਦਾ, ਸ਼ੌਂਕ ਨਾਲ ਜੁੜਨਾ ਚਾਹੁੰਦਾ, ਉਹ ਵੀ ਕਿਸੇ ਹੋਰ ਭਰਾ ਵੀ, ਜੇ ਤੁਸੀਂ ਮੰਨ ਲਓ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਜੇ ਕਿਸੇ ਭਰਾ ਨੂੰ ਸ਼ੌਂਕ ਹੈ ਘੋੜਿਆਂ ਦਾ, ਉਹਦੇ ਨਾਲ ਸਾਂਝ ਜ਼ਰੂਰ ਪਾਇਓ ਯਾਰ, ਹਰੇਕ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ ਵੀਡੀਓ। ਅੱਛਾ ਮੇਜਰ ਸਿੰਘ ਜੀ, ਇੱਕ ਬਹੁਤ ਹੀ ਲਾਜਵਾਬ ਘੋੜੀ ਆ ਗਈ ਨੁਖਰੀ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਦੇ ਦਈਏ ਵੀ ਇਹ ਘੋੜੀ ਕਿਹਦੀ, ਮਤਲਬ ਕਿਹੜੇ ਖਾਨਦਾਨ 'ਚੋਂ ਹੈ? ਆਪਣੀ ਘੋੜੀ ਹੈ ਜੀ, ਇਹ ਘੋੜੀ ਦੀ ਭੈਣ, ਆਪਣੀ ਦੀ ਆਪਣੇ ਮਾਂ ਵਾਲੇ ਪਾਸਿਓਂ ਭੈਣ, ਮਾਂ ਵਾਲੇ ਪਾਸਿਓਂ। ਹਾਂਜੀ, ਪਿਓ ਵਾਲੇ ਪਾਸਿਓਂ ਬਾਈ ਜਸਪਾਲ ਦਾ ਘੋੜੇ, ਜਿਹੜਾ ਘੋੜਾ 4 ਵਾਰ ਚੈਂਪੀਅਨ ਬਣਿਆ ਸੀ, ਇਹ ਉਹਦੀ ਧੀ ਹੈ ਜੀ। ਕੀ ਨਾਂ ਸੀ ਉਹ, ਕੋ ਮੈਨੂੰ ਵਿਸਰ ਜਾਂਦਾ, ਉਹਦਾ ਨਾਂ ਖੁਣੀ ਆਪਣੇ ਅੰਮ੍ਰਿਤਸਰ ਦੇਤਾ ਸੀ, ਨਹੀਂ ਬੇਤਾਬ ਨਹੀਂ, ਪਹਿਲਾ ਘੋੜਾ 4 ਵਾਰ ਚੈਂਪੀਅਨ ਆਇਆ ਉਹ ਅੰਮ੍ਰਿਤਸਰ ਦੇ, ਦੇਖੋ ਨੀ ਰਾਜਾ ਕੀ ਉਹਦਾ ਇਹੋ ਜਿਹਾ ਨਾਂ ਸੀ, ਉਦੋਂ ਨਾਂ ਥੋੜੇ ਜਿਹੇ ਘੱਟ ਰੱਖੇ ਜਾਂਦੇ ਸੀ। ਅੱਛਾ ਅੱਛਾ, ਤੇ ਆ ਹੁਣ 2-4 ਸਾਲਾਂ ਦੇ ਨਾਂ ਜੇ ਜ਼ਿਆਦਾ ਹੋ ਗਿਆ, ਉਦੋਂ ਜਿਵੇਂ ਜਸਪਾਲ ਵਾਲਾ ਘੋੜਾ ਸੀ ਐਂ ਕਹਿ ਦੇ ਵੀ ਨਾਂ, ਰਾਜਵੀਰ ਵਾਲਾ ਘੋੜਾ ਹਜੇ ਚੱਲੀ ਜਾਂਦਾ, ਅਜੇ ਨਾਂ ਹੀ ਜਾ ਭਾਗਸਰ ਵਾਲੇ ਘੋੜੇ ਨੂੰ ਰਾਜਵੀਰ ਵਾਲੇ ਘੋੜਾ ਜਾਂਦੇ ਕਹਿੰਦੇ। ਹਾਂ ਵੀ ਉਹ ਬੰਦੇ ਦੇ ਆਟੋਮੈਟਿਕ ਹੀ ਨਾ ਮੂੰਹ ਤੇ ਚੜ ਜਾਂਦੇ। ਇਹ ਉਹ ਘੋੜੇ ਦਿੱਤੀ ਆ ਉਹ ਚੈਂਪੀਅਨ। ਕਿੰਨੀ ਉਮਰ ਦੀ ਆ ਤੇ ਕਿੰਨੀ ਮੰਨ ਲਓ ਇਹਦੀ ਹਾਈਟ ਹੈ? ਇਹ ਉਮਰ 7 ਸਾਲ ਦੀ ਹੋ ਗਈ ਜੀ, ਤੇ ਇਹ 62+ ਹੈ, 62+ ਹੈ, ਇਹ ਮੰਨ ਕੇ ਚਲੋ 2 ਸੂਏ ਸੂਪੀ ਕਿ 3, ਇਹ 2 ਸੂਏ ਸੂਪੀ। ਇੱਕ ਵਾਰ ਨਾ ਫਲ ਸਿੱਟ ਗਈ ਤਾਂ ਕਰਕੇ ਏਜ ਦੇ ਮੁਤਾਬਕ ਇਹਨੇ ਸੂਏ ਸਾਨੂੰ ਹੁਣ 3 ਤੋਂ ਵੀ ਜ਼ਿਆਦਾ ਹੋ ਜਾਣੇ ਸੀ ਅੱਗੇ, ਤੇ ਪਹਿਲਾ ਸੂਆ ਆਪਣੇ ਆਪਣੇ ਬਾਦਲ ਸਾਹਿਬ ਦੇ ਘੋੜੇ ਜਿਹੜਾ ਘੋੜਾ ਮਹਾਰਾਜਾ ਜੀ, ਉਹ ਤੋਂ ਫਲ ਸਿੱਟ ਗਈ ਸੀ 4 ਮੁੜ ਕੇ, ਫਿਰ ਥੋੜ੍ਹਾ ਸਨ 'ਚ ਖਰਾਬ ਕਰ ਗਈ, ਪਰ ਉਹੀ ਗੱਲ ਉਹਨਾਂ ਦੀ ਹੌਸਲਾ ਨਹੀਂ ਛੱਡਿਆ। ਹੁਣ ਜੇ ਕੋਈ ਬੰਦਾ ਹੌਸਲਾ ਤੋਂ ਛੱਡ ਜਾਂਦਾ, ਉਸ ਸਾਲ ਸਾਡਾ ਨੁਕਸਾਨ ਹੋਇਆ, ਇੱਕ ਇਹਦਾ ਭਰਾ ਮਰਿਆ ਸੀ ਆਪਣੇ ਘੋੜੇ ਦਾ ਜੀ, ਤੇ ਇੱਕ ਦੋਵੇਂ ਘੋੜੀਆਂ ਫਲ ਸਿੱਟੀਆਂ, ਤੇ ਦੂਜਾ ਆਮ ਬੰਦਾ ਹੁੰਦਾ ਉਹ ਕਹਿੰਦਾ ਯਾਰ ਛੱਡੋ ਖੇੜਾ, ਹੁਣ ਨਹੀਂ ਇਹਦਾ ਸਾਰਾ ਕੰਮ ਹੀ ਖਤਮ ਹੋ ਗਿਆ, ਪਰ ਨਹੀਂ, ਹੌਸਲਾ ਨਹੀਂ ਵਾਲਿਆ, ਅੱਜ 10 ਗੁਣਾ ਉਦੋਂ ਵੱਧ ਕੇ ਇਹ ਆ ਵੀ ਬੰਦੇ ਨਾ ਛੇਤੀ ਕਿਤੇ ਹਾਰ ਸਿੱਟ ਜਾਂਦੇ। ਮੈਂ ਨਾ ਸੰਘਰਸ਼ ਦੇ ਨਾਲ ਹੀ ਸਾਰਾ ਕੁਝ, ਸਬਰ ਹੀ ਪਰਖਦਾ ਰਹੀ। ਹਾਂ, ਜੇ ਸਬਰ ਨਾਲ ਸਾਰਾ ਕੁਝ ਹੋਊਗਾ, ਸੰਘਰਸ਼ ਨਾ ਹੋਊਗਾ, ਉਹਦੀ ਥੋੜ੍ਹੀ ਮਿਠਾਸ ਉਹ ਚੀਜ਼ ਵਧੀਆ ਲੱਗੂ। ਬਿਲਕੁਲ, ਜੇ ਬੰਦਾ ਉਹ ਛੱਤ ਰਾਤੋ ਰਾਤ ਅਮੀਰ ਹੋ ਜਾਣਾ, ਕੋਈ ਅਮੀਰ ਹੀ ਫਸਦੀ ਨਹੀਂ। ਏਜ ਮੰਨ ਕੇ ਚੱਲੋ ਇਹ ਘੋੜੀ ਕੋਈ ਵੇਚਣ ਵੂਚਣ ਦਾ ਹੈਗਾ ਵਿਚਾਰ ਕੇ ਜਾਂ ਵੈਸੇ? ਨਹੀਂ ਜੀ, ਹੁਣ ਤਾਂ ਪਰ ਸਾਡੇ ਕੋਲੇ ਜਾਨਵਰ ਹੀ ਥੋੜ੍ਹੇ ਰਹਿ ਗਏ ਜੀ, ਹੁਣ ਤਾਂ ਇਹ ਘੋੜੀ ਗੱਭਣਾ, ਫਿਰ ਅਰਜਨ ਤੇ ਰੌਲੀ ਵਾਲ ਤੋਂ ਮਗਰ ਇਹਦੇ ਬਸ਼ੇਰੀ ਹੈ ਅਰਜਨ। ਹਾਂ, ਉਹ ਬਸ਼ੇਰੀ ਬਹੁਤ ਸੋਹਣੀ ਹੈ, ਸਪੋਰਟਸ ਹੈ। ਹਾਂਜੀ ਹਾਂਜੀ, ਬਹੁਤ ਚੰਗੀ ਬਸ਼ੇਰੀ ਹੈ ਉਹ, ਕਿੰਨੇ ਚੰਗੀ ਹੈ ਅਰਜਨ ਦੇ ਬੱਚਿਆਂ 'ਚੋਂ, ਮੈਨੂੰ ਲੱਗਦਾ ਵੀ ਆਪਾਂ ਮੇਲੇ ਤੇ ਮਾਰੇ ਸੁੱਖ ਰੱਖ ਕੇ ਦਿਖਾਵਾਂਗੇ ਜੀ, ਤੇ ਬਹੁਤ ਸਰਕਟ ਬਸ਼ੇਰੀ ਹੈ, ਜਿੰਨੀ ਕਹਿ ਦੋ ਬਹੁਤ ਬਰੀਕੀ ਹੈ, ਬਹੁਤ ਜ਼ਿਆਦਾ ਬਰੀਕੀ ਹਾਈਟ ਪੱਖੋਂ। ਮੈਂ ਕਹਿੰਦਾ ਵੀ ਸਾਨੂੰ ਐਂ ਉਮੀਦ ਆ ਵੀ ਸਾਡੇ ਘੋੜੇ ਨਾਲ ਵੀ ਟੱਪ ਜੇ ਤਾਂ ਕੋਈ ਇੰਚ ਵੱਧ ਹੀ ਜਾਏ, ਇਹ ਮੰਨ ਕੇ ਚਲੋ, ਕਿਉਂ ਅਸੀਂ ਮਿਹਨਤ। ਹਾਂਜੀ, ਉਮਰ ਸਾਲ ਦੀ ਹੋ ਗਈ, ਅਜੇ ਸਾਲ ਤੋਂ ਘੱਟ ਆ ਦੇਣਾ। ਹਾਈਟ ਕਿੰਨੀ ਕੁ ਕਰ ਗਈ ਤੁਹਾਡੇ? ਹਾਈਟ ਨਾਰ ਤੋਂ ਟੱਪਦੀ ਜਾਂਦੀ ਆ, 60 ਦੇ ਨੇੜ ਵੜ ਗਈ। ਹਾਂਜੀ ਹਾਂਜੀ, ਮੈਂ ਨਾ ਵੀ ਘੋੜੇ ਦੀ ਮਿਹਨਤੀ ਮੁਤਾਬਕ ਕੋਈ 200 ਤੋਂ ਟੱਪਦੀ ਹੈ ਜਿੰਨੀ ਇਹ 'ਚ ਘੋੜਾ ਸੀ ਮਿਹਨਤ ਸੀ। ਜਿੱਦਾਂ ਆਪਾਂ ਵਸ਼ੇਰੀਆਂ ਦੇਖਦੇ ਆ ਨਾ, ਏਡੀ ਵਸ਼ੇਰੀ ਮੰਨ ਕੇ ਚਲੋ 15-16 ਮਹੀਨੇ ਦੀ, ਇਹਦੇ ਕੰਨ ਦੀ ਬਰੀਕੀ, ਮੂੰਹ ਕੋਈ ਪੈਰ ਸਪੋਰਟਲੈਸ ਹਰ ਪੱਖ ਤੋਂ ਜੀ, ਵਾਲ ਭੌਰੀਆਂ ਵੀ ਮੈਂ ਕਾਪੀ ਆ, ਇੱਕ ਬਹੁਤ ਬਹੁਤ ਚੰਗੀ ਵਿਸ਼ੇਰੀ ਜਿੰਨੀ ਕਹਿੰਦੇ। ਹਾਂਜੀ, ਅਰਜਨ ਨੇ ਬਹੁਤ, ਮੈਂ ਨਾ ਸਟਾਰ, ਹਾਂ ਨਹੀਂ ਨਹੀਂ ਬਹੁਤ ਚੰਗੇ ਬੱਚੇ ਆਏ, ਹਾਂ ਨਹੀਂ ਨਹੀਂ ਬਹੁਤ ਵਧੀਆ ਜੀ। ਹੁਣ ਵੀ ਅਰਜਨ ਤੋਂ ਗੱਭਣਾ ਫਿਰ? ਅੱਛਾ, ਆ ਜਿਹੜੀ ਵੱਡੀ ਕੋਈ? ਹਾਂਜੀ ਹਾਂਜੀ, ਉਸੇ ਤੋਂ ਫਿਰ ਗੱਭਣਾ। ਤੇ ਵਿਸ਼ੇਰੀ ਦਾ ਕੋਈ ਹੈਗਾ ਰਾਦਾ ਰੁਦਾ ਕਿ ਜਾਂ ਬਣਾਉਂਗੇ? ਨਹੀਂ ਨਹੀਂ, ਹਜੇ ਕੋਈ ਰਾਦਾ? ਅੱਛਾ, ਤਿੰਨ ਹੀ ਰੱਖੇ ਤੇ ਤਿੰਨੇ ਘਰੇਲੀ ਆ? ਹਾਂਜੀ, ਪਹਿਲਾਂ ਫਿਰ ਪਿਛਲੇ ਸਾਲ ਆਪਣੇ ਉਹ ਬਾਈ ਵਰਗੇ ਕਿ ਜਗਮੀਤ ਮੁੰਡਾ, ਉਹ ਬੱਲ ਪਿਆਰ, ਹਾਂਜੀ ਮਾਲਾ ਭਲੂਰ ਵਾਲੇ, ਉਹਨਾਂ ਦੇ ਨਾਲ ਵੀ ਆਪਣੀ ਚੰਗੀ, ਉਹ ਇੱਕ ਦੁਬਾਰਾ ਪਹਿਲਾਂ ਵੀ ਵਿਚਾਰੇ ਆਉਂਦੇ ਘੋੜਾ ਘੜਾ ਵੇਖਣ, ਘੋੜੇ ਬਾਰੇ ਪਹਿਲਾਂ ਉਹ ਪੁੱਛਦੇ ਵੀ ਹੁੰਦੇ ਸੀ ਬਾਈ ਸੇਲ ਕਰਨਾ ਹੋਵੇ, ਹੈ ਨਾ ਜੀ? ਮੈਂ ਯਾਰ
देखो घोड़े रखना बाहरों जुड़े अमेरिका दे विचों मुंडे बाई हरदीप है साडा एक मुंडा यार बेली नरेंद्र वर्गे है हुशियारपुर तो हुण साडी माता दी पिछे जी डैथ हो गई सी मेरी दी मैं आना भी इन्ने घोड़िया वाले आए तो बंदे का वह दुख अद्धा रह गया कितों चल के आई घोड़िया ने कितों तक मोह प्यार बनाया तो वह अज भी हम विह शादियाँ मुंडा जलंधर तो है मुंडे बहर गए मैं जी बद आपके भाईचारे ना भी बड़ा वाला भाईचारा बन जाए हम मुंडे मैं लगता बहरों मैनू लगता भी मैनू सुबह शाम एक उन्हें फोन करना ही करना है कोई उन्हें घर प्रोग्राम विह शादी उन्हें अपने पहला पुछना है पहला सारा विह बन लगे जो कुछ भी कर देना पहला पुछते भी आप थोड़ा टाइम है बई आह काम करना हूँ मुंडे तक का विह जावे जाने की बहुत प्यारा घोड़िया उन्होंने रख लिया तो इस लैन वाले पास आ रहे हैं हूँ जिन्हें दुआबा एरिया तुम आप वीडियो तो आप खुद बनाने तो देखो भी वो लोग काम कर करके लोग नहीं तो बाहर भजे जा रहे तो उत्थे काम कर करके थक गए बेचारे तो हम वो अपने आप को कहते हैं संतुष्टि पालते हैं तो वधिया गल आपदे यार आपदे मां भूमि नाल जुड़ रहे हैं तो हम आप एक दो वीडियो वेखी दी रोज ही दुआबे एरिए मुंडे कोई अमेरिका चो कोई कनेडा घोड़े पाली जाते हैं वधिया वधिया गल सारा एरिया अगे आ रहा है तो दोस्तों किवें लगी वीडियो तो किवें लगे घोड़े तो जे इस घोड़े तो तुम कोई मान लो स्टड सर्विस लेना चाहते हो घोड़ी भरा चाहते हो तो वह बाई जी का नंबर नाल दोवें नंबर लाते मैं दोवें चल रहे हैं स्क्रीन पर तो तुम इन्हों फोन कर लियो जे कोई नॉलेज लेना चाहते हो तो बहुत पुराने बंदे ने तो तुहानू कल्ली कल्ली गल बरीकी ना दसणगे हुण आ बाई अपने मुंडे तुहाडी गल विचार रही है जी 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 इन्होंने भी घोड़ी इन्हों लैके दशहरे वे हाँ यहाँ भतीजा ही है जी ये पिंड दौन तो सजनो बाई दी हाइट बाई किन्नी हाइट है तेरी 6'3" 4" हो गई ते हले होर भी विचार हैगा गा मैनू लगदा बाई ये दोवें बंदे ना तेरे तो चोरी घोड़ी वाली दी खुरली जदों मारदे रहे आ जिदा घोड़े दी हाइट एडी आ ते भी नहीं हटंदा बंदा ते ओ ना सोचियो सजनो ए ता यार इहनू शॉट लाया ना इहनू आपदी हाइट ही बहुत इहनू फड़ाउणे बहुत घट आ इहदे ते घोड़ा जा वड़दा अद्धा कर जखणा वड़ दिंदा बाई घोड़े दी साडे असी नाल बड़ा बड़ा हाइट वाली चलो बहुत वधिया गल है जेहड़ा भी मेहनती है ये कोले हुण बहुत चंगा अपने घोड़े तो एक दूजी घोड़ी सौन वाली है होर हाँ जी ते दोनों घोड़ियां अपने घोड़े तो दोबारा फिर गभना जी बहुत ही चंगा ते पालदा भी एवें आगे ना भी साढ़े नालों भी वध मैं ना सारे मेले ची देखते रहे माघी वे लिया घोड़िया कोई भी एडी सफाई किसी जानवर की है मगर भी बारे भी दस दो वीर खड़ा हाँ जी हाँ भाई जरा अपना यह मेरा भाणजा जी इन बहुत शौक है कार के मगर अज तक कार लैके दूजी दे आए तो वे मगर ही फोटो फाटो लाई बैठा है ट्रैक्टर से भी साढ़े मगर इसे नहीं लिखाया घोड़िया वाले भी साढ़े ना भी बहुत ये गांह हूँ यार बेली होर बन जाते बस ये चीज मेलिया मूलिया वे जाते हैं जान पछाण ही बन जाते बहुत वधिया गल है बी सजनो किवें लगी वीडियो किवें लगियां गल्लां बातां ते फोन ला लिओ बाई नूं जे तुसीं कोई भी विचार करना चाहुंदे हो ते बाई फोन फाण चुक लैंदे हो चत्ते नहीं नहीं वाधू वाधू मैथों तां आम ही पुछदे नहीं जे कोई पशु माड़ा मोड़ कोई ढिल्ला मसा हो जांदा रात बराते मैं दसदा वी आ टीके यार मेन जे ना जिहड़े अपने जित्थों दी कापण हुंदी आ उह लिया के घरे रख्या करो घोड़ियां वाले बंदे नूं मुंडे नूं वी कहा मैं भी आ टीके ना दो तीन दर्द दुर्द वाले कुदरती पशु बनाने लग जाते बाकी एडी कोई गल नहीं पट्ठा पुट्ठा बदल लगे थोड़ा जहा बंदा निगाह रख ले कोई एडी चक्कर नहीं सजनो फोन ला लियो तो बाकी किवें लगी फिर तो आना भी कमेंटा दे विच जरूर दस्यो तो बाकी शेयर कर दियो मेरे भरा दब के जिन्हें चैनल नहीं सबसक्राइब किया अजे ताईं तो बेनती है यार चैनल मेरे भरा जरूर सबसक्राइब कर लियो बाकी बहुत ही जल्द लैके अगले हीरे वर्गे जानवर तुहाडी कचहरी च हाजिर होंने उन्हें समय लिए दो जी सुख संधू इजाजत बहुत बहुत धन्यवाद मेरे नाल कैमरामैन मुंडा है जी हरदीप बराड़ पिंड लखमीरियाणा के जिला मुकसर तो बहुत वधिया मुंडा काम करता है तो सारे भरावां दा धन्यवाद भाई जी टाइम कढ़िया बहुत बहुत धन्यवाद जी ओके स्रोते सत श्री अकाल शब्बा खैर जीओ दे वास्ते हसते रहो।